लाबरा शुजाबाद रोड मुल्तान मजलिस अदा मुनक्किद होगी। मजलिस अदा से जाकिर अहले बैत सरदार वसीम अब्बास बलोच साहब खिताब फरमाएंगे, सैयद गयूर साबिर साहब, सैयद मोहम्मद सन शाह साहब खिताब फरमाएंगे। तमाम मोमिनीन से शिरकत की अपील है। अब आपके सामने जाकिर अहले बैत शहनशाह मसाहिब सैयद इकबाल हुसैन शाह साहब खिताब फरमाएंगे। नाराए तकबीर, नाराए रिसालत, नाराए हैदरी, बावाज़े बुलंद सलवान। मेहरबानी जी खोलो इसको। ठीक मेहरबानी। ठीक अली बिस्मिल्लाहिर्रहमानिर्रहीम। नादे अलियन मजहरल अजायब तजद हो औनल्लकाफिन नवायब कुल हम्मिन वगम्मिन सैयन जली बे अलियन बे अलियन बे अली या मौलाती या सैयदती अबीसीनी या रबल हुसैन बे हक्किल हुसैन इश्फे सदरल हुसैन बे ज़हूरिल हुज्जतिल काइम आल मुहम्मद अलैहिस्सलातु वस्सलाम। मुकद्दस मेहनत व इंसिराम मसाई अजीम खर्च खराजात जनाब दी शमूलियत तमाम तर इबादत दी कबूलियत बानियान हिस्सादारान मजलिस दे वसअत रिज़्क दी खातिर सलवात मिलके पढ़ो अल्लाहुम्मा सल्ली अला मुहम्मद व आला। हाज़रीन महफिल जितने अहबाब औलाद कीते सिक दिन उन्हां दी बराबरी की खातर जितने मुहिबान मरीज ने उन्हां दी सेहतियाबी की खातर एक सलवात मिल के पढ़ो अल्लाहुम्मा सल्ली अला मुहम्मद व आला। चूंकि आज दी मजलिस पाक जुमला मरहूमीन मोमिनीन मोमिनात दे साले सवाब दी मिशन विलावाजाद जितने शहदा साढ़े कोल बिछड़ के चले गए उन्होंने शामिल फरमाओ। अपने अपने मरहूमीन बानियान अराकीन अंजमन दे खानदान दे जुमला मरहूमीन तमाम दे बुलंदी दर्जात दी खातिर दरूद हदीयतन बुलंद आवाज अल्लाहुम्मा सल्ली अला मुहम्मद व आला मुहम्मद। दुखां दे इस दौर दी सब तो बड़ी पनागा परेशानियां दे इस दौर दा सब तो बड़ा मदावा सड़ी हर इबादत दी आखिरी दुआ हर अज़ादार मातमी दिल दी सदा अवेल आखिर मोमिनीन मोमिनात सुनी शिया भई मिल के वाजिबन एक सलवात इमाम ज़माना दी आमद। औज़ु बिल्लाहि मिनश शैतानिर रजीम बिस्मिल्लाहिर रहमानिर रहीम सलवा माशा अल्लाह ला हौल वला कुव्वता इल्ला बिल्लाहिल अलियिल अज़ीम। الحمد لله الذي نور قلوبنا بمصائب الحسين صلوات أما بعد فقد قال الله تعالى في كتابه المجيد بسم الله الرحمن الرحيم
ला युहिब्बुल्लाहुल जहर बिसु मिनल कौल इल्ला मन ज़ुलिम सलवा। हाज़रीन मजलिस, सहबाब अहले बैत, अहालियान मुल्तान, शरफ़ा इलाका, सादात उज़ाम, काबिल सद एहतराम मातमियान, मेरे सुने शिया साहबान, अल्लाह ने इंसान इस दुनिया ते जहन्नम वास्ते पैदा नहीं किया, जन्नत वास्ते पैदा किया। कतई तौर ते अल्लाह इंसान दा जहन्नम नहीं चाहते। उसकी बेयन दलील है कि अल्लाह ने हर दौर च इंसान की हिदायत वास्ते एक हादी मौजूद रखे, ताकि किसी दौर का इंसान मैदान माशरे इतराज़ ना करे जी मेरे दौर च हादी कोई नहीं। उसने सिलसिला हिदायत अव्वल तो आखिर तक पैदा किया। जो बंदे इतराज़ करते हैं जी शियां दा बारवां है तो दिसदा क्यों नहीं, वो मेरे बारहवें की इज्जत का इनकार नहीं, खुदा की अदालत का इनकार है। बहुत मेहरबान, अल्लाह आदल नहीं रहेगा अगर इस दौरे हादी कोई नहीं। अगर है तो गैब क्यों है जी, उसका गैब रहना भी उसकी ऐन अदालत है। चूंकि इबलीस गैब रह के नस्ल आदम गुराम गुमराह कर रहे है, वह आदल ताएं एक ऐसा इला ही नुमाइंदा मौजूद रखे जड़ा गैब रह के नस्ल आदम की हिदायत करा देगा। बहुत मेहरबानी जी। और फिर अल्लाह ने सवलख नबी भेजे ताकि मेरा बंदा जहन्नम तो बच के जन्नत चला जाए। और फिर मेरे मालिक ने पैदा करन लग्यां किसी बच्चे नू काफर पैदा नहीं किया, मुशरक पैदा नहीं किया। कुल्लो मौलूदिन यूलदु अला फितरतिल इस्लाम, अल्लाह ने पैदा करन लग्यां फितरतन हर बंदे नू मुसलमान पैदा किया। हर इंसान जिहड़ा दुनिया ते आया है बाई नेचर मुसलमान। सवाल पैदा होंदा हाल याने मुल्तान, अल्लाह मुसलमान पैदा करता है? ये चौखे काफर ने मुसलमान ते थोड़े ने। पैदा करन लगे अल्लाह ने सारे नु मुसलमान पैदा किया, ये वड्डे होके काफर क्यों हुए ने जी? निक्के होंदे सारे मुसलमान ने। ये वड्डे होके काफर क्यों हो गए ने जी? चलो मैं इसको आसान करना जी। बच्चा शिया के घर पैदा होया तो मुसलमान होया, ये वड्डे होके मातमी क्यों बने जी? मेहरबानी जी, मेहरबानी जी जी, माँ प्यो मातम करते हैं जी। नहीं तो मैं जुमला बदला, बच्चा सुनियाल मुसलमान पैदा होया, वड्डे होके तरावी क्यों पढ़ी है जी? जी माँ प्यो तरावी पढ़ते हैं, इहदा मतलब है जमदे सारे मुसलमान ने, अकीदा लैंदे ने वालिदैन कोलों। बच्चा इंस्पायर होंदा इर्द गिर्द दे माहौल तो, जो होंदा वेखे उन्हें करदा जी। बच्चा मुसलमान पैदा होया माँ प्यो बुत परस्त ने, ऑटोमैटिकली बुत परस्त हो गए। बच्चा मुसलमान है माँ प्यो तरावी पढ़ते ने, ऑटोमैटिकली बच्चा तरावी पढ़न लग पाया। जमया मुसलमान है माँ प्यो मातम पे करते हैं, बच्चा मातमी हो गया। इहदा मतलब है जमदे सारे मुसलमान ने, वड्डिया के मजहब लेंदे ने अपने माँ प्यो तो। हुण ना पुछी अबू तालब कलमा पढ़िया या नहीं पढ़िया। बहुत मेहरबानी भाई, बहुत मेहरबानी, अल्लाह तुहाडे हर सलाम, बहुत मेहरबानी, बहुत मेहरबानी, बहुत मेहरबानी। अल्लाह तुहाडी जिंदगी दराज कर, अल्लाह जिंदगी दराज कर। बहुत मेहरबानी जी। इहदा मतलब है घर वालियां दा मजहब अकीदा वेखना वे तो बच्चा चेक करो, बच्चा तरावी वाले तो घर वाले सुननी ने,
ਬੱਚਾ ਮਾਤਮੀ ਪੁੱਛਣ ਦੀ ਲੋੜ ਹੀ ਕੋਈ ਨਹੀਂ, ਇਹ ਸ਼ੀਆਂ ਦਾ। ਅਬੂ ਤਾਲਬ 'ਤੇ ਬਹਿਸ ਕਰਨਾ, ਅਬੂ ਤਾਲਬ 'ਤੇ ਬਹਿਸ ਨਾ ਕਰ, ਅਬੂ ਤਾਲਬ ਦੀ ਅਗੋਸ਼ ਜਿਹੜੇ ਬੱਚੇ ਪਲੇ ਨੇ ਉਹਨਾਂ ਤੋਂ ਬਹਿਸ ਕਰ। ਅਗਰ ਆਪ ਕਾਫਰ ਹੈ, ਇੱਕ ਵੱਡਾ ਹੋ ਕੇ ਮੁਹੰਮਦ ਮੁਸਤਫਾ ਕਿਉਂ ਬਣਿਆ? ਦੂਜਾ ਅਲੀ ਮੁਸਤਫਾ। ਤੁਹਾਡੇ ਹੱਥ ਸਲਾਮਤ ਭਾਈ, ਤੁਹਾਡੇ ਹੱਥ ਸਲਾਮਤ ਭਾਈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ। ਤੋ ਬੱਚੇ ਜੋ ਸਿੱਖਦੇ ਨੇ, ਮਿਹਰਬਾਨੀ ਜੀ, ਆਪਣੇ ਇਰਦ ਗਿਰਦ ਦੇ ਮਾਹੌਲ ਤੋਂ ਸਿੱਖਦੇ। ਵਾਲੀ ਵਿਲਾਇਤ ਹਲਾਲ ਮੁਸ਼ਕਲਾਤ ਨਾਸਿਰ ਅੰਬਿਆ ਮੁਸ਼ਕਲ ਖੁਸ਼ਹਾਲੀ ਬਾਦਸ਼ਾਹ ਖਾਲਕ ਨਹਿਜੁਲ ਬਲਾਗਾ ਵਾਰਿਸ ਮੈਂਬਰ ਸਲੂਨੀ ਨਾਸਿਰ ਅੰਬਿਆ। ਓ ਬਿਸਮਿਲ੍ਲਾ ਮੈਂਬਰ 'ਤੇ ਬੈਠੇ ਨੇ, ਫਰਮਾਉਂਦੇ ਨੇ ਬੱਚੇ ਜੋ ਸਿੱਖਦੇ ਨੇ ਤੁਹਾਡੇ ਕੋਲੋਂ ਸਿੱਖਦੇ ਨੇ ਜੀ। ਯਾ ਅਲੀ ਫਰਮਾਉਂਦੇ ਨੇ ਮੈਂ ਅਲੀ ਚਾਹੁੰਦਾ ਪੰਜ ਕੰਮ ਤੁਸੀਂ ਬੱਚਿਆਂ ਤੋਂ ਸਿੱਖ ਲਓ। ਅਗਰ ਮੈਂ ਅਲੀ ਦੀ ਆਖੇ ਲੱਗ ਕੇ ਤੁਸੀਂ ਵੱਡੇ ਜਹਾਨ ਦੀਦ ਉਮਰ ਰਸੀਦਾ ਸਫੈਦ ਰੀਸ਼ ਪੰਜ ਕੰਮ ਬੱਚਿਆਂ ਤੋਂ ਸਿੱਖੋ, ਅਲੀ ਪੈਦਾ ਤੁਸੀਂ ਕਾਮਯਾਬ ਹੋ ਜਾਓ। ਉਹਨਾਂ ਕਿਹਾ ਵਾਹ ਯਾ ਅਲੀ, ਉਹ ਸਾਡੇ ਕੋਲੋਂ ਸਿੱਖਦੇ ਨੇ, ਅਸੀਂ ਉਹਨਾਂ ਕੋਲੋਂ ਸਿੱਖੀਏ। ਤੁਹਾਡੀ ਵੀ ਕਿਸੇ ਨੂੰ ਸਮਝ ਨਾ ਆਈ, ਮੁਸਕਰਾ ਕਹਿੰਦੇ ਨੇ ਜਿਹਨੂੰ ਮੇਰੀ ਗੱਲ ਦੀ ਸਮਝ ਨਹੀਂ ਆਈ ਉਹਨੂੰ ਮੇਰੀ ਜ਼ਾਤ ਦੀ ਕਿਵੇਂ ਸਮਝ। ਮੈਂ ਸਦਕੇ ਬਾਈ, ਮੈਂ ਸਦਕੇ ਬਾਈ, ਮਿਹਰਬਾਨੀ ਬਾਈ, ਮਿਹਰਬਾਨੀ ਯਾ ਜੀ। ਮੁਖਤਸਰਨ ਮੈਂ ਉਹ ਜਨਾਬ ਨੂੰ ਸੁਣਾ ਦੇਣਾ ਜੀ। ਫਰਮਾਉਂਦੇ ਨੇ ਸੁਣੋ, ਮੈਂ ਅਲੀ ਪੈਦਾ ਪੰਜ ਗੱਲਾਂ ਬੱਚੇ ਤੂੰ ਸਿੱਖ ਲਓ ਕਾਮਯਾਬ ਹੋ ਜਾਓ। ਉਹਨਾਂ ਆਖਿਆ ਜੀ ਫਰਮਾਓ ਕੀ ਸਿੱਖਣਾ ਜੀ ਅਸੀਂ ਬੱਚਿਆਂ ਤੋਂ? ਫਰਮਾਉਂਦੇ ਨੇ ਪਹਿਲੀ ਗੱਲ, ਯਤਮਰਗੂ ਨਾ ਬਿਤੁਰਾਬ, ਬੱਚਾ ਮਿੱਟੀ 'ਚ ਖੇਡਣਾ ਪਸੰਦ ਕਰਦਾ। ਕਲਾਮ ਉਲ ਇਮਾਮ, ਇਮਾਮ ਉਲ ਕਲਾਮ, ਜਿਵੇਂ ਮੇਰਾ ਇਮਾਮ ਕਾਇਨਾਤ ਦਾ ਮਾਲਕ ਹੈ, ਮੇਰੇ ਇਮਾਮ ਦਾ ਕਲਾਮ ਵੀ ਕਲਾਮਾਂ ਦਾ ਇਮਾਮ ਹੈ। ਫਰਮਾਉਂਦੇ ਨੇ ਬੱਚੇ ਨੂੰ ਕਦੀ ਤੁਸੀਂ ਵੇਖਿਆ ਮਿੱਟੀ 'ਚ ਖੇਡਣਾ ਪਸੰਦ ਕਰਦਾ? ਫਰਸ਼ 'ਤੇ ਚਿਪਸ 'ਤੇ ਅੰਦਰ ਕਾਲੀਨ 'ਤੇ ਏ ਸੀ ਵਾਲੇ ਕਮਰੇ ਤੁਹਾਨੂੰ ਖੇਡ ਕੇ ਸਕੂਨ ਨਹੀਂ, ਜਿਹੜਾ ਬਾਹਰ ਗਲੀ ਗਰਾਊਂਡ 'ਚ ਮਿੱਟੀ 'ਤੇ ਮਾਰ ਖਾ ਲਏ ਸੀ, ਮਿੱਟੀ 'ਤੇ ਖੇਡਣਾ ਪਸੰਦ ਕਰ। ਮਾਂ ਕੋਲੋਂ ਝਿਣਕ ਖਾ ਲਏ ਸੀ, ਹੁਣ ਤੈਨੂੰ ਵਰਦੀ ਸੋਹਣੀ ਪਵਾਈ ਹੈ, ਬਾਹਰ ਆਇਆ ਅੰਮਾ ਮੈਂ ਖੇਡਦਾ ਰਿਹਾ। ਮੁੱਲ ਫਰਮਾਉਂਦੇ ਨੇ ਮਾਰ ਖਾ ਕੇ ਵੀ ਬੱਚਾ ਮਿੱਟੀ 'ਤੇ ਕਿਉਂ ਖੇਡਦਾ? ਮੁੱਲ ਤੁਸੀਂ ਦੱਸੋ, ਫਰਮਾਇਆ ਇਹ ਤੁਹਾਡੇ ਵਾਸਤੇ ਦਰਦ ਛੱਡਦਾ, ਜਿਹੜੇ ਵੱਡੇ ਹੋ ਨਾ ਚਿੱਟੀਆਂ ਦਾੜੀਆਂ ਵਾਲੇ, ਇਹ ਬੱਚਾ ਮਿੱਟੀ 'ਚ ਗਿਲਤਾਨ ਕਰਕੇ ਆਪਣੇ ਆਪ ਨੂੰ ਖੇਡ ਕੇ ਦੱਸਦਾ, ਜ਼ਹਿਰੀ ਸ਼ਾਨੋ ਸ਼ੌਕਤ 'ਤੇ ਮਾਣ 'ਤੇ ਨਾਜ਼ ਨਾ ਕਰ, ਅੰਜਾਮ ਇਹ ਹੀ ਆ ਜਿੱਥੇ ਮੈਂ ਮੈਂ। ਤੁਹਾਡੇ ਹੱਥ ਸਲਾਮਤ ਭਾਈ, ਤੁਹਾਡੇ ਹੱਥ ਸਲਾਮਤ ਭਾਈ, ਤੁਹਾਡੇ ਹੱਥ, ਬਹੁਤ ਮਿਹਰਬਾਨੀ, ਬੋਲੋ ਅਲੀ ਹੱਕ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਪਹਿਲਾ ਕੰਮ ਵਿੱਚ ਮਿੱਟੀ ਨਾਲ ਮੁਹੱਬਤ ਕਰਨਾ ਬੱਚੇ ਕੋਲੋਂ ਸਿੱਖੋ। ਦੂਸਰਾ ਕੰਮ, ਯਾ ਮਰੂਨ ਸੁਮ ਯਖਰਬੂਨ, ਕਿਤਾਬ ਦਾ ਨਾਂ ਹੈ ਅਲ ਮਵਾਇਜ਼ ਉਲ ਅਦਦੀਆ। ਮੌਲੇ ਮੁਤਕੀਆਨ ਫਰਮਾ ਰਹੇ, ਜਿਹੜਾ ਦੂਸਰਾ ਕੰਮ ਬੱਚੇ ਤੋਂ ਸਿੱਖੋ, ਯਾ ਮਰੂਨ ਸੁਮਾ ਯਖਰਬੂਨ, ਪਹਿਲੇ ਤਾਮੀਰ ਕਰਤੇ ਹੈ ਫਿਰ ਗਿਰਾ ਦੇਤੇ। ਖੇਡਣ ਵਾਸਤੇ ਮਕਾਨ ਬਣਾਉਂਦੇ ਨੇ, ਘੰਟਾ ਤੇ ਘੰਟਾ ਖੇਡ ਕੇ ਉੱਠਦੇ ਆ ਠੁੱਡਾ ਮਾਰ ਕੇ ਆਪ ਹੀ ਸਾਟਾਂ। ਮਤਲਬ ਫਰਮਾਉਂਦੇ ਨੇ ਕਦੀ ਗੌਰ ਨਾਲ ਵੇਖ, ਏਡੇ ਪਿਆਰ ਨਾਲ ਬਣਾ ਕੇ ਖੇਡ ਕੇ ਉੱਠਦਿਆਂ ਗਿਰਾਇਆ ਕਿਉਂ ਨਹੀਂ? ਮਤਲਬ ਤੁਸੀਂ ਦੱਸੋ, ਫਰਮਾ ਅਲੀ ਦੇ ਆਖੇ ਲੱਗ ਕੇ ਇਹ ਨਕਲ ਬੱਚਿਆਂ ਤੋਂ ਮਾਰੋ ਜੀ, ਕਿਵੇਂ? ਫਰਮਾ ਬੱਚੇ ਤਾਮੀਰ ਕਰਕੇ ਖੇਡ ਕੇ ਗਿਰਾ ਕੇ ਦੱਸਦੇ ਨੇ, ਜ਼ਿੰਦਗੀ ਇਹ ਹੀ ਆ ਜਿਵੇਂ ਮੈਂ ਖੇਡਣ ਆਇਆ ਵਾਪਸ ਟੁਰ ਚੱਲਿਆ। ਤੂੰ ਇਸ ਦੁਨੀਆ 'ਤੇ ਇਤਨਾ ਹੀ ਆਇਆ, ਖੇਡਿਆ ਖੇਡ ਚੰਗੀ ਖੇਡ, ਵਾਪਸ ਟੁਰ ਜਾਣਾ, ਇੱਥੇ ਉਤਨਾ ਜਮ੍ਹਾਂ ਕਰ ਜਿਤਨਾ ਰਹਿਣਾ ਹੈ, ਆਖਰਤ ਵਾਸਤੇ ਜ਼ਿਆਦੇ ਰਹਾ ਉਤਨਾ ਇਕੱਠਾ ਕਰ ਜਿਤਨਾ ਉੱਥੇ ਰਹਿਣਾ। ਤੀਸਰਾ ਕੰਮ ਜਿਹੜਾ ਬੱਚੇ ਤੋਂ ਸਿੱਖੋ, ਯਖ ਤਸਮੂਹ ਨਾ ਬਗੈਰ ਹੱਕ ਦਿਨ, ਬੱਚੇ ਲੜਾਈ ਕਰਕੇ ਜਲਦੀ ਸੁਲੋ ਕਰ ਲੈਂਦੇ। ਕੋਈ ਬਾਤ ਨਹੀਂ, ਐਸੀਆਂ ਬਾਤਾਂ ਸੁਣਿਆ ਕਰੋ ਜੀ, ਦਰਸੇ ਇਨਸਾਨੀਅਤ ਮਜਲਸ ਹੋ ਸਕ, ਸਿਰਫ ਸੁਣਨ ਦਾ ਨਾਮ ਮਜਲਸ ਨਹੀਂ, ਇੱਥੋਂ ਕੁਝ ਲੈ ਜਾਣ ਦਾ ਨਾਮ ਮਜਲਸ। ਯਖ ਤਸਮੂਹ ਨਾ ਬਗੈਰ ਹੱਕ ਦਿਨ, ਬੱਚੇ ਮੁਖਾਸਮਾ ਕਰਤੇ ਹੈ
ਹੱਥੀ ਛੱਥੀ ਪਾਉਂਦੇ ਨੇ, ਲੜਾਈ ਝਗੜਾ ਕਰਦੇ ਨੇ ਬਗੈਰ ਇਹ ਹੱਕ ਦੇਣ, ਉਸ ਲੜਾਈ ਨੂੰ ਕੀਨਾ ਔਰ ਵੈਰ ਨਹੀਂ ਬਣਾ ਲੈਂਦੇ। ਲੜਾਈ ਕਰਕੇ ਇਹ ਨਹੀਂ ਆਖਦੇ ਮੇਰਾ ਤੇਰਾ ਮਰਨਾ ਪਰਨਾ ਮੁੱਕ ਗਿਆ, ਅੱਜ ਦੇ ਬਾਅਦ ਤੂੰ ਮੇਰੇ ਅੱਲਾ ਵੀ ਮੈਂ ਤੇਰੇ ਅੱਲਾ। ਮਤਲਬ ਫਰਮਾਉਂਦੇ ਨੇ ਬੱਚੇ ਗਰਾਊਂਡ 'ਚ ਖੇਡਦੇ ਖੇਡਦੇ, ਮਿਸਾਲ ਦਿਆਂ ਮੈਂ, ਹੋ ਸਕੇ ਵਾਰੀ ਮੇਰੀ, ਹੋ ਸਕੇ ਨਾ, ਬੈਟਮੈਨ ਰਹਿਣਾ ਵਾਰੀ ਮੇਰੀ, ਹੋ ਸਕੇ ਵਾਰੀ ਮੇਰੀ, ਹੋ ਸਕੇ ਮੇਰੀ, ਉਸ ਨੂੰ ਮਾਰੋ, ਉਹ ਰੋਂਦਾ ਆਪਣੇ ਘਰ, ਉਹ ਰੋਂਦਾ ਆਪਣੇ। ਮਾਵਾਂ ਨੂੰ ਪਤਾ ਲੱਗਿਆ ਉਹਨਾਂ ਇੱਕ ਦੂਜੀ ਦੇ ਪੱਲੇ ਲੜ ਲੜ ਕੇ ਕੱਖ ਨਹੀਂ ਛੱਡਣਾ, ਉਹ ਜਿੰਨਾ ਦੀ ਵਜ੍ਹਾ ਤੋਂ ਮਾਵਾਂ ਲੜੀਆਂ ਨੇ ਗਰਾਊਂਡ 'ਚ ਘੰਟੇ ਬਾਅਦ ਫਿਰ ਇਕੱਠੇ ਪੈ ਗਏ। ਮਤਲਬ ਫਰਮਾਉਂਦੇ ਨੇ ਇਹ ਕੰਮ ਕਦੀ ਬੱਚੇ ਤੋਂ ਸਿੱਖ ਤੋਂ ਕਾਮਯਾਬ ਹੋ ਜਾਏ, ਜਿੱਥੇ ਇਕੱਠੇ ਰਹੀਏ ਝਗੜੇ ਹੋ ਸਕਦੇ, ਉਸ ਲੜਾਈ ਨੂੰ ਕੀਨਾ ਔਰ ਵੈਰ ਨਹੀਂ ਬਣਾਈ। ਜਲਦੀ ਸੁਲੋ ਕਰੋ, ਜਿਵੇਂ ਬੱਚੇ ਲੜਾਈ ਬਾਅਦ ਜਲਦੀ ਸੁਲੋ ਕਰ ਲੈਂਦੇ ਨੇ। ਅਗਰ ਮੋਮਨ ਹੈ ਤਾਂ ਅਲੀ ਨੂੰ ਵਲੀਉੱਲਾ ਦਾ ਮਕਸਦ ਸਿਰਫ ਜ਼ੁਬਾਨ ਨਾਲ ਵਿਲਾਇਤ ਨਹੀਂ, ਤੇਰੇ ਕਿਰਦਾਰ ਤੋਂ ਪਤਾ ਲੱਗੇ ਮੇਰਾ ਮੋਮਨ। ਮੋਮਨ ਦੇ ਬਾਰੇ ਹੁਕਮ ਹੈ, ਮੋਮਨ ਸ਼ੀਆ ਮੋਮਨ ਸ਼ੀਆ ਨਾਲੋਂ ਤ੍ਰੈ ਦਿਨ ਤੋਂ ਜ਼ਿਆਦਾ ਨਾਰਾਜ਼ ਰਹੇ ਖੁਦਾ ਨਾਰਾਜ਼ ਹੈ, ਅੱਲਾਹ ਅਹਿਲੇ ਬੈਤ ਨਾਰਾਜ਼ ਹੈ। ਮੌਲੇ ਮੁਤਕੀਆਂ ਫਰਮਾਉਂਦੇ ਨੇ ਮੈਂ ਅਲੀ ਦੀ ਵਿਲਾਇਤ ਦਾ ਕਾਮ ਹੈ, ਮੋਮਨ ਨਾਲ ਨਾਰਾਜ਼ ਹੋ ਗਿਆ, ਨਾਰਾਜ਼ਗੀ ਹੋ ਸਕਦੀ, ਸੁਬਹ ਉੱਠ ਕੇ ਸੁਲੋ ਕਰ ਲੈ। ਅੱਛਾ, ਮੋਮਨ ਦੀਆਂ ਨਿਸ਼ਾਨੀਆਂ 'ਚੋਂ ਇੱਕ ਨਿਸ਼ਾਨੀ ਮੁਮਤਾਲਿਆਂ ਨੂੰ ਮੈਂ ਵੀ ਪੜ੍ਹੀ ਕਿ ਜਿਸ ਵੇਲੇ ਮੋਮਨ ਨਾਲ ਮੋਮਨ ਨਾਰਾਜ਼ ਹੋ ਗਿਆ, ਉਸ ਨੂੰ ਰਾਤੀ ਸੋੜ ਪਵੇਗੀ ਦਿਲ ਨੂੰ, ਯਾਰ ਬੰਦਾ ਚੰਗਾ ਏ, ਕੀ ਹੋਇਆ ਯਾਰ, ਮਾਤਮੀ ਆ ਹੀ ਬੜਾ ਅੱਛਾ ਯਾਰ। ਮੌਲਾ ਫਰਮਾਉਂਦੇ ਨੇ ਅਗਰ ਮੋਮਨ ਦੀ ਨਾਰਾਜ਼ਗੀ ਤੇਰੇ ਵਾਸਤੇ ਬਾਇਸੇ ਖਲਸ਼ ਏ, ਮੁਬਾਰਕ ਹੋਵੇ, ਤੇਰੇ ਦਿਲ 'ਚ ਅਸੀਂ ਵਸਨੇ ਹਾਂ। ਮੈਂ ਸਦਕੇ, ਮੈਂ ਸਦਕੇ, ਮੈਂ ਸਦਕੇ ਭਾਈ, ਮੈਂ ਸਦਕੇ ਜੀ ਆ ਜਾ। ਫਰਮਾਉਂਦੇ ਨੇ ਸੁਬਹ ਉੱਠ ਕੇ ਯਾਰ, ਸੁਬਹ ਉੱਠ ਕੇ ਸੁਲੋ ਕਰ, ਪਰੇਸ਼ਾਨ ਹੈ ਯਾਰ, ਚਲੋ ਜੈਸਾ ਵੀ ਮੈਂ ਬੜੇ ਰਾਜ਼ੀ ਕਰਾਂਗਾ ਉਸ ਯਾਰ, ਐਡਾ ਸੋਹਣਾ ਮਾਤਮੀ ਅਜ਼ਾਦਾਰ ਇਮਾਮ ਹੁਸੈਨ ਦਾ ਯਾਰ, ਯਾਲੀ ਯਾਲੀ ਤਾਂ ਕਰਦੇ ਹੀ ਹੈ ਨਾ, ਚਲੋ ਖੈਰ ਹੀ ਹੈ, ਸੁਬਹ ਉੱਠ ਕੇ ਉਹਦੇ ਘਰ ਚਲਾ ਜਾ। ਫਰਮਾਉਂਦੇ ਤੇਰੀ ਗਲਤੀ ਹੈ ਜਾਂ ਨਹੀਂ, ਸੋਰੀ 'ਚ ਪਹਿਲ ਤੂੰ ਕਰ, ਸੁਲੋ 'ਚ ਪਹਿਲ ਤੂੰ ਕਰ। ਮੌਲਾ ਮੁਤਕੀਆਂ ਫਰਮਾਉਂਦੇ ਨੇ ਬੰਦੇ ਇਸ ਤੋਂ ਝਿਜਕਦੇ ਰਹਿੰਦੇ ਨੇ, ਬੰਦੇ ਕੀ ਆਖਣ ਉਹਦੇ ਘਰ ਮਾਫ਼ੀ ਮੰਗਣਗੇ, ਛੱਡੋ ਜੀ। ਮੌਲਾ ਫਰਮਾਉਂਦੇ ਨੇ ਮੈਂ ਅਲੀ ਦੀ ਵਿਲਾਇਤ ਦਾ ਅਗਰ ਕਹਿ ਰਹੇ, ਮੈਂ ਅਲੀ ਦੀ ਆਖੇ ਲਾ ਕੇ, ਤੇਰੀ ਗਲਤੀ ਨਹੀਂ ਮੋਮਨ ਦੇ ਘਰ ਸੁਲੋ ਵਾਸਤੇ, ਪਹਿਲ ਤੂੰ ਕਰ, ਮੈਂ ਅਲੀ ਤੇਰੀ ਅਨਾ ਦਾ ਵੀ ਜ਼ਾਮਨ ਆ, ਤੇਰੀ ਇੱਜ਼ਤ ਦਾ ਵੀ ਜ਼ਾਮਨ ਆ, ਮੈਂ ਜ਼ਾਮਨ ਆ, ਮੈਂ ਜ਼ਾਮਨ ਆ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਤ੍ਰੈ ਕੰਮ, ਚੌਥਾ ਕੰਮ ਬਿਆਨ ਤਮਾਮ ਵਿੱਚ, ਜਿਹੜਾ ਬੱਚੇ ਤੂੰ ਸਿੱਖੋ, ਲਾ ਯੱਦਾ ਖਿਰੂਨਾ ਲਿਗਦਿਨ ਸ਼ਾਇਆ, ਬੱਚਾ ਖਾਣ ਪੀਣ ਦੀ ਚੀਜ਼ ਕੱਲ੍ਹ ਵਾਸਤੇ ਬਚਾ ਕੇ ਨਹੀਂ ਰੱਖਦਾ, ਜੋ ਲੱਭਦਾ ਮੌਲਾ ਮੌਲਾ। ਹੁਣ ਜੇ ਮੌਲਾ ਮੌਲਾ ਦੀ ਤੁਹਾਨੂੰ ਸਮਝ ਨਹੀਂ ਆਉਣੀ ਤਾਂ ਕਿਹਨੂੰ ਆਉਣੀ, ਟਾਫੀਆਂ ਭਰ ਦਿਓ ਬੱਚੇ ਦੀਆਂ, ਜਾ ਖੇਡਿਆ, ਘੰਟੇ ਬਾਅਦ ਵਾਪਸ ਆਏਗਾ ਜੇਬਾਂ ਖਾਲੀ ਨੇ, ਉਹ ਕਿੱਥੇ ਨਹੀਂ ਖਾਇਆ, ਉਹ ਸਾਰੀਆਂ ਖਾਧੀਆਂ ਨੇ ਨਾ, ਯਾਰਾਂ ਨੂੰ ਵੀ ਦਿੱਤੀਆਂ। ਮਤਲਬ ਫਰਮਾਉਂਦੇ ਨੇ ਇਹ ਕੰਮ ਕਦੀ ਬੱਚੇ ਕੋਲ ਸਿੱਖ, ਜਿਵੇਂ ਬੱਚਾ ਆਪਣਾ ਹਿੱਸਾ ਵੰਡ ਕੇ ਖਾਂਦਾ, ਤੂੰ ਵੀ ਅੱਲਾਹ ਦਾ ਦਿੱਤਾ ਵੰਡ ਕੇ ਖਾ ਨਾ। ਵੱਲਜ਼ੀ ਨਫਸੀ ਬਿਯਦਿਹਿ, ਮੈਨੂੰ ਜ਼ਾਤ ਦੀ ਕਸਮ ਜੀ, ਜ਼ਾਤ ਆ ਜੇ ਵਿਲਾਇਤ ਮੈਂ ਅਲੀ ਦੇ ਸਰ 'ਤੇ ਰੱਖਿਆ, ਜਦੋਂ ਅੱਲਾਹ ਦੇ ਦਿੱਤੇ ਨੂੰ ਤੂੰ ਹਮਸਾਇਆ ਕਰੀਬੀ ਰਿਸ਼ਤੇਦਾਰਾਂ ਅਜ਼ਾਦਾਰ ਮਾਤਮੀਆਂ ਮਸਾਜਦ ਇਮਾਮ ਬਾਰਗਾਹ ਗੋਰਾਬਾ ਮਸਾਕੀਨ ਯੋਤਮਾ ਵਿੱਚ ਵੰਡ ਕੇ ਖਾਏਗਾ, ਮੈਨੂੰ ਆਪਣੀ ਵਿਲਾਇਤ ਦੀ ਕਸਮ, ਤੈਨੂੰ ਪਤਾ ਹੀ ਨਹੀਂ ਲੱਗੇਗਾ ਤੂੰ ਦੇ ਕਿਹੜੇ ਹੱਥੀ ਰਿਹਾ, ਇਹ ਵਾਪਸ ਕਿਹੜੇ ਹੱਥੀ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਚਾਰ ਕੰਮ, ਪੰਜਵਾਂ ਔਰ ਆਖਰੀ ਕੰਮ ਬਿਆਨ ਤਮਾਮ ਜੀ। ਮਤਲਬ ਫਰਮਾਉਂਦੇ ਨੇ ਜਿਹੜਾ ਬੱਚੇ ਕੋਲੋਂ ਸਿੱਖੋ, ਇਨਹੁਮ ਹੁਮੁਲ ਬੁਕਾਉਨ, ਬੱਚਾ ਰੋ ਕੇ ਆਪਣੀ ਗੱਲ ਮਨਵਾ ਲੈਂਦਾ। ਸਦਕੇ ਬਾਈ, ਸਦਕੇ ਬਾਈ, ਮਾਂ ਪਿਓ ਤੋਂ ਕੋਈ ਸ਼ੈ ਮੰਗੀ, ਉਸ ਕੋ ਨਹੀਂ ਦਿੱਤੀ, ਉਸ ਰੋਣਾ ਸ਼ੁਰੂ ਕਰ ਦਿੱਤਾ। ਮਿਸਾਲ ਦੇ ਤੌਰ 'ਤੇ 100 ਰੁਪਇਆ ਮੀ ਚਾਹੀਦੇ, ਉਸ ਕੋਈ ਨਹੀਂ, ਸਿਰ 'ਤੇ ਬਾਂਹ ਰੱਖ, ਆਏ ਮਨ ਸੋ ਚਾਹੀਦੇ, ਆਏ ਉਹ ਮਨ ਦਿਓ, ਆਏ ਮੈਂ ਮਰ ਗਿਆ, ਮਹੱਲਾ ਪਰੇਸ਼ਾਨ ਨੇ, ਘਰ ਵਾਲੇ ਡਿਸਟਰਬ ਨੇ, ਗਲੀ ਵਾਲੇ ਪਰੇਸ਼ਾਨ ਨੇ, ਪੇ ਹੋਣ ਉਸ ਬਾਂਹ ਲਾਈ, ਜਦ ਤੱਕ ਉਸ ਲੈ ਨਹੀਂ ਲੈਣਾ, ਚੁੱਪ ਕਰਨਾ ਹੀ ਨਹੀਂ। ਮਤਲਬ ਫਰਮਾਉਂਦੇ ਨੇ ਚਿੱਟੀ ਦਾੜੀ ਹੋ ਗਈ ਆ, 70 ਸਾਲ ਉਮਰ ਹੋ ਗਈ ਆ, ਨਹੀਂ ਸਮਝ ਆਉਂਦੀ ਤਾਂ ਨਕਲ ਮਾਰਨਾ, ਜੇ ਵੱਡੇ ਨਾ ਨਾ ਮੰਨਦੇ ਹੋਣ, ਰੋ ਕੇ ਮਨਵਾ ਲਈ ਜਾ, ਕੋ ਨਹੀਂ ਸਮਝੇ ਤੁਸੀਂ ਮੇਰੀ ਬਾਤ, ਬੱਚੇ ਰੋ ਕੇ ਮਨਵਾ ਲਿਆ ਨਾ, ਮਤਲਬ ਮਨਵਾ ਲਿਆ। ਫਰਮਾਉਂਦੇ ਜਦੋਂ ਰਹਿਮਾਨ ਨਾ ਪਿਆ ਮੰਨਦਾ ਹੋਵੇ,
ਉਹਦੇ ਕੋਲ ਰੋ ਕੇ ਮਨਵਾ ਲੈ। ਇਹ ਕੰਮ ਬੱਚੇ ਤੋਂ ਸਿੱਖ ਲੈਣ, ਰੋ ਕੇ ਮਨਵਾ, ਅੱਲਾਹ ਨੂੰ ਆਪਣੇ ਰੋਂਦੇ ਬੰਦੇ 'ਤੇ ਬਹੁਤ ਜ਼ਿਆਦਾ ਜਲਦੀ ਤਰਸ ਆ ਜਾਂਦਾ। ਯਾ ਸਰੀ ਅਰ ਰਜ਼ਾ, ਐ ਜਲਦੀ ਰਾਜ਼ੀ ਹੋ ਜਾਣੇ ਵਾਲੇ ਅੱਲਾਹ ਸਲੇ ਅਲਾ। ਮੈਂ ਸਦਕੇ ਹੋਵਾਂ ਜੀ, ਰਮੌਲੇ ਮੁਤਕੀਆਂ ਫਰਮਾਉਂਦੇ ਨੇ ਬੱਚਾ ਸ਼ਿਕਮੇ ਮਾਦਰ 'ਚੋਂ ਜਿਹੜਾ ਪਹਿਲਾ ਹੁਨਰ ਲੈ ਕੇ ਆਉਂਦਾ ਉਹ ਰੋਣ ਹੈ ਜੀ। ਇਸ ਦੁਨੀਆ 'ਤੇ ਆ ਕੇ ਬੱਚਾ ਜਿਹੜਾ ਪਹਿਲਾ ਕੰਮ ਕਰਦਾ ਰੋਣ ਕਰਦਾ ਜੀ। ਜਦ ਤੱਕ ਉਹ ਰੋਂਦਾ ਨਹੀਂ ਅਸੀਂ ਖੁਸ਼ ਨਹੀਂ ਹੁੰਦੇ। ਕੋਈ ਸੁਣੀ ਭਾਈ ਮਜਲਿਸ 'ਚ ਬੈਠੇ ਤੇ ਤਾਈਦ ਕਰੇ, ਮਜਲਿਸ ਦਾ ਤਲਕ ਮਜ਼ਹਬ ਨਾਲ ਨਹੀਂ ਯਾਰ, ਅਕਲ ਔਰ ਸ਼ਊਰ ਨਾਲ। ਜਦ ਤੱਕ ਬੱਚਾ ਰੋਣਾ ਨਹੀਂ ਅਸੀਂ ਹੱਸੇ ਨਹੀਂ। ਮਾਂ ਦੇ ਸ਼ਿਕਮ 'ਚੋਂ ਆਇਆ ਜੰਮਦਿਆਂ ਉਸ ਰੋਇਆ ਅਤੇ ਅਸੀਂ ਆਖਿਆ ਜੀ ਮੁਬਾਰਕਾਂ ਜੀ, ਮੁਬਾਰਕਾਂ, ਖੁਸ਼ੀਆਂ, ਜ਼ਿੰਦਾ ਜੇ ਕਿਸ ਦੱਸੇ ਹੋ ਸਕੇ ਹੁਣ ਰੋਇਆ। ਇਹਦਾ ਮਤਲਬ ਹੈ ਮੁਰਦੇ ਨਹੀਂ ਰੋਂਦੇ। ਰੋਣਾ ਮੁਰਦਗੀ ਦੀ ਦਲੀਲ ਨਹੀਂ, ਜ਼ਿੰਦਗੀ ਦੀ ਦਲੀਲ। ਰੋਵਿਆ ਕਰ, ਮੌਲਾ ਫਰਮਾਉਂਦੇ ਜਿਵੇਂ ਬੱਚਾ ਚੁੱਖ ਰੋਂਦੇ ਨਾ ਤੂੰ ਵੀ ਰੋਇਆ ਕਰ, ਆਪਣੀ ਰੋ ਕੇ ਮਨਵਾਇਆ ਕਰ। ਮੈਂ ਇੱਕ ਆਇਤ ਪੜ੍ਹ ਦੇਣਾ ਜੀ, ਵਾਅਦਾ ਉਲਾ ਸ਼ਰੀ ਕਿਤਾਬੇ ਲਾ ਰਹਿ ਬੋ ਵਿਆਹ ਵਿੱਚ ਫਰਮਾ ਰਹੇ, ਬਿਸਮਿਲ੍ਲਾਹਿ ਰਹਿਮਾਨ ਰਹੀਮ, ਫਲ ਯਜ਼ ਹਕੂ ਕਲੀਲਮ ਵਲ ਯਬਕੂ ਕਸੀਰਾ। ਮੇਰਾ ਬੰਦਾ ਹੱਸੋ ਥੋੜ੍ਹਾ, ਰੋਵੋ ਜ਼ਿਆਦਾ। ਰਵਾਇਤ ਨਹੀਂ ਆਇਤ 'ਚ, ਹੱਸ ਥੋੜ੍ਹਾ ਰੋ ਜ਼ਿਆਦਾ। ਮੇਰਾ ਇਹ ਸੁਨਤ ਭਾਈ ਫਿਰ ਗੁਜ਼ਾਰਿਸ਼ ਕਰ ਰਿਹਾ, ਰਵਾਇਤ ਨਹੀਂ ਆਇਤ 'ਚ, ਫਲ ਯਜ਼ਹਕੂ ਕਲੀਲਮ ਵਲ ਯਬਕੂ ਕਸੀਰਾ, ਹੱਸੋ ਥੋੜ੍ਹਾ ਰੋਵੋ ਜ਼ਿਆਦਾ। ਅੱਲਾ ਦਾ ਚੁੱਖਾ ਰੋਇਆ ਕਰੋ, ਅਲੀਆ ਦਿਨ ਬੱਚਾ ਜਿਵੇਂ ਚੁੱਖਾ ਰੋਂਦਾ ਤੂੰ ਵੀ ਰੋਇਆ ਕਰ। ਰੋਣਾ ਕਿੱਥੇ ਚਾਹੀਦਾ ਜੀ, ਕਿੱਥੇ ਰੋਈਏ ਜੀ? ਪੁੱਤਰ ਦੀ ਫੌਤਗੀ 'ਤੇ ਰੋ ਲੈ ਜੀ, ਜਵਾਨ ਪੁੱਤਰ ਦੀ ਡੈਥ ਹੋ ਗਈ, ਮਾਲਕਾ ਤੂੰ ਆਖੇ ਰੋਵਿਆ ਕਰ, ਅੱਜ ਮੌਕੇ ਰੋਵਾਂ। ਫਰਮੈ ਪੁੱਤਰ ਦੀ ਮੌਤ ਤੇਰੇ 'ਤੇ ਸਦਮਾ ਮੁਸੀਬਤ ਹੈ, ਮੁਸੀਬਤ ਹੀ ਸਬਰ ਕਰੇਗਾ, ਮੈਂ ਅਜਰ ਦਿਆਂਗਾ। ਮਾਲਕ ਮਰਜ਼ ਐਸੀ ਲੱਗ ਗਈ ਜਿਹੜੀ ਲਾ ਇਲਾਜ ਹੈ, ਡਾਕਟਰਾਂ ਕੇ ਇਲਾਜ ਹੀ ਕੋਈ ਨਹੀਂ, ਮਾਲਕ ਕਿਸੇ ਮਰਜ਼ ਨਾਲ ਮੈਂ ਮਰ ਜਾਵਾਂਗਾ, ਅੱਜ ਰੋ ਲਾਂ ਲਾ ਇਲਾਜ ਮਰਜ਼ ਵਾਸਤੇ। ਫਰਮੈ ਨਹੀਂ ਮੇਰਾ ਬੰਦਾ, ਸਬਰ ਕਰੀ, ਇਹ ਜਿਹੜੀ ਮਰਜ਼ ਹੈ ਤੇਰੇ ਗੁਨਾਹ ਦਾ ਕਫਾਰਾ ਹੈ। ਮਾਲਕ ਮਾਲ ਦਾ ਨੁਕਸਾਨ ਹੋ ਗਿਆ, ਡਾਕਾ ਪੈ ਗਿਆ, ਬਹੁਤ ਗਰੀਬ ਹੋ ਗਿਆ, ਜ਼ੀਰੋ 'ਤੇ ਆ ਗਿਆ, ਹੁਣ ਰੋਵਾਂ? ਫਰਮਾ ਨਹੀਂ, ਮਾਲ ਦਾ ਨੁਕਸਾਨ ਤੇਰੀ ਜਾਨ ਦਾ ਸਦਕਾ। ਬਿਆਨ ਮੇਰਾ ਤਮਾਮ ਵਿੱਚ ਮੁਲਤਾਨ ਵਾਲਿਓ, ਆਪਣੇ ਨੁਕਸਾਨ 'ਤੇ ਅੱਲਾ ਰੋਣ ਨਹੀਂ ਦਿੱਤਾ, ਪੁੱਤਰ ਦੀ ਫੌਤਗੀ, ਅੱਲਾ ਕਿਹਾ ਸਬਰ ਕਰ, ਬਿਮਾਰੀ 'ਚ ਰੋਣ ਲੱਗਾ, ਅੱਲਾ ਕਿਹਾ ਤੇਰੇ ਗੁਨਾਹ ਦਾ ਕਫਾਰਾ ਹੈ, ਮਾਲ ਦਾ ਨੁਕਸਾਨ ਹੈ, ਉਹਨਾਂ ਕਿਹਾ ਤੇਰੀ ਜਾਨ ਦਾ ਸਦਕਾ, ਮਰੋਵਾਂ ਕਿੱਥੇ? ਛੇਵਾਂ ਸਪਾਰਾ ਪਹਿਲੀ ਆਇਤ, ਬਿਸਮਿਲ੍ਲਾਹਿ ਰਹਿਮਾਨ ਰਹੀਮ, ਲਾ ਯੁਹਿੱਬੁਲਲਾਹੁਲ ਜਹਰਾ ਬਿਸੂਏ ਮਿਨਲ ਕੌਲ ਇਲਾ ਮਨ ਜ਼ੁਲਿਮ। ਮੇਰਾ ਬੰਦਾ ਉੱਚਾ ਗਾ ਗਿਰਿਆ ਵਾ ਵੈਲਾ ਕਰਨਾ ਚਾਹੁੰਦਾ, ਆਪਣੀਆਂ ਥੋੜ੍ਹਾਂ 'ਤੇ ਨਾ ਰੋਵੀਂ, ਕਿਸੇ ਮਜ਼ਲੂਮ ਨੂੰ ਰੋ। ਮਿਹਰਬਾਨੀ ਬਾਈ, ਮਿਹਰਬਾਨੀ ਬਾਈ, ਮਿਹਰਬਾਨੀ ਬਾਈ, ਲਾ ਯੁਹਿੱਬੁਲਲਾਹੁਲ ਜਹਰਾ ਬਿਸੂਏ ਮਿਨਲ ਕੌਲ, ਬੇਸ਼ੱਕ ਅੱਲਾ ਉੱਚਾ ਰੋਣਾ, ਗਿਰਿਆ ਵਾ ਵੈਲਾ ਹਾਏ ਹਾਏ ਕਰਕੇ ਰੋਣਾ ਪਸੰਦ ਨਹੀਂ ਕਰਦਾ, ਇਲਾ ਮਨ ਜ਼ੁਲਿਮ, ਪਸੰਦ ਕਰਦਾ ਉੱਥੇ ਜਿੱਥੇ ਜ਼ੁਲਮ ਹੋਵੇ। ਸਾਬਤ ਹੋਇਆ ਅੱਲਾ ਰੋਣ ਦੀ ਤਰਗੀਬ ਦਿੰਦਾ ਕਿਸੇ ਮਜ਼ਲੂਮ ਨੂੰ, ਆਪਣੀਆਂ ਕਮੀਆਂ 'ਤੇ ਨਹੀਂ, ਆਪਣੀਆਂ ਥੋੜ੍ਹਾਂ 'ਤੇ ਨਹੀਂ। ਕਿਧਰੇ ਜ਼ੁਲਮ ਹੁੰਦਾ ਵੇਖੀ ਤਾਂ ਉੱਥੇ ਰੋਵੀ, ਕਿਸੇ ਮਜ਼ਲੂਮ ਨੂੰ ਰੋ, ਉਹ ਜਿਹੜਾ ਚੋਖਾ ਰੋਣਾ ਹੀ ਨਾ ਮਜ਼ਲੂਮ ਨੂੰ। ਕੀ ਸਮਝਦੇ ਹੋ ਅਸੀਂ ਸ਼ਬੀਰ ਨੂੰ ਜ਼ਹਰਾ ਦਾ ਪੁੱਤਰ ਸਮਝ ਕੇ ਰੋਂਦੇ ਹਾਂ? ਬੰਦੇ ਕੀ ਸਮਝਦੇ ਨੇ ਅਸੀਂ ਹੁਸੈਨ ਨੂੰ ਮੋਹਰੇ ਨਬੂਤ ਦਾ ਸਵਾਲ ਸਮਝ ਕੇ ਰੋਂਦੇ ਹਾਂ? ਸ਼ਬੀਰ ਦੇ ਸੋਹਣੇ ਵਿਹੜੇ ਦੀ ਕਸਮ, ਮਿੰਤਰੀ ਸਿਪਾਰੇ ਕੁਰਾਨ ਦੀ ਕਸਮ, ਅਸੀਂ ਹੁਸੈਨ ਨੂੰ ਜ਼ਹਰਾ ਦਾ ਪੁੱਤਰ ਸਮਝ ਕੇ ਨਹੀਂ, ਮਜ਼ਲੂਮ ਸਮਝ ਕੇ ਰੋਂਦੇ। ਤੂੰ ਇਸ ਘਰ ਤੋਂ ਵੱਡਾ ਕੋਈ ਹੋਰ ਮਜ਼ਲੂਮ ਵੇਖਾ, ਅਸੀਂ ਇਹਨਾਂ ਨੂੰ ਰੋਣਾ ਛੋੜ ਦਿੰਦੇ, ਅਸੀਂ ਉਸਦਾ ਰੋਣਾ ਛੋੜ ਦਿੰਦੇ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਬਈ ਮੁਲਤਾਨ ਵਾਲਿਆ, ਇਸ ਘਰ ਤੋਂ ਵੱਡਾ ਕੋਈ ਮਜ਼ਲੂਮ ਵਿਖਾ ਦੇ, ਅਸੀਂ ਉਸ ਨੂੰ ਰੋਂਦੇ ਹਾਂ ਜੀ। ਅਗਰ ਕੋਈ ਨਹੀਂ ਇਹਨਾਂ ਤੋਂ ਵੱਡਾ ਮਜ਼ਲੂਮ, ਤਾਂ ਆ ਫਿਰ ਸਾਡੇ ਨਾਲ ਮਿਲ ਕੇ ਇਹਨਾਂ ਨੂੰ ਰੋ। ਮਜ਼ਲੂਮ ਦੇ ਰੋਣ ਦਾ ਅੱਲਾ ਕੁਰਾਨ 'ਚ ਹੁਕਮ ਦੇ ਰਿਹਾ।
ਅਸੀਂ ਧੀਆਂ ਬਹਿਣਾ ਲੈ ਕੇ ਬੈਠੇ ਹਾਂ, ਅਸੀਂ ਆਪਣੇ ਪੁੱਤਰਾਂ 'ਤੇ ਨਹੀਂ ਰੋ ਰਹੇ, ਅਸੀਂ ਤਾਂ ਇਹਨਾਂ ਮਜ਼ਲੂਮਾਂ ਨੂੰ ਰੋ ਰਹੇ ਹਾਂ। ਪਿਛਲੇ ਦਿਨਾਂ 'ਚ ਮੈਂ ਕਰਬਲਾ ਆਇਆ, ਮਾਲਕ ਮੌਤ ਤੋਂ ਪਹਿਲੇ ਇੱਕ ਵਾਰੀ ਹਰ ਮੋਮਿਨ ਜ਼ਵਾਰੀ ਕਰੇ ਹੁਸੈਨ, ਮੰਗਿਆ ਕਰੋ ਇਮਾਮ ਹੁਸੈਨ ਦੀ ਮਜਲਿਸ 'ਚ ਬੈਠ ਕੇ, ਹੁਸੈਨ ਦੀ ਅੰਮਾ ਕੋਲੋਂ ਮੰਗਿਆ ਕਰੋ, ਪੈਸਿਆਂ ਨਾਲ ਨਹੀਂ ਜ਼ਵਾਰੀ। ਬੀਬੀ ਪਾਕ ਕਰਮ ਫਰਮਾ, ਜਿਹੜੇ ਸਿੱਖਦੇ ਨੇ ਇੱਕ ਵਾਰੀ ਮਨਜ਼ੂਰੀ ਫਰਮਾ। ਨਜਫ ਮੈਂ ਗਿਆ, ਹਰ ਜ਼ਰੀ ਦੇ ਪਹਿਲੇ ਇਸਨੇ ਦਖੂਲ ਜ਼ਿਆਰਤ, ਮੌਜੂ ਮੈਂ ਜ਼ਿਆਰਤ ਪੜ੍ਹੀ ਤਾਂ ਮੈਂ ਰੋਣਾ 'ਚ, ਅਗਰ ਤੁਸੀਂ ਗੌਰ ਨਾਲ ਪੜ੍ਹੋ ਤੁਹਾਨੂੰ ਰੋਣਾ ਜੇ। ਅਸਲਾਮੁ ਅਲੈਕਾ ਯਾ ਅਵਲ ਅਲ ਮਜ਼ਲੂਮ, ਜਿਹਨਾਂ ਨੂੰ ਸਮਝ ਆਈ ਹੈ ਤੁਹਾਡੀ ਹਾਏ ਨਿਕਲ ਗਈ ਹੈ, ਮੈਂ ਪਹਿਲੀ ਵਾਰੀ ਅਲੀ ਔਰ ਮਜ਼ਲੂਮ ਇਕੱਠਾ ਵੇ। ਮਰਹਬਾ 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 ਮਰਹਬਾ, ਐ ਦੁਨੀਆ ਦਾ ਪਹਿਲਾ ਤੇ ਵੱਡਾ ਮਜ਼ਲੂਮ ਅਲੀ, ਮੇਰਾ ਸਲਾਮ ਅਲੀ ਔਰ ਮਜ਼ਲੂਮ। ਅਸੀਂ ਜ਼ਾਕਿਰ ਲੋਕ ਮੈਂ ਚੋਂ ਗਿਆ, ਅਸੀਂ ਐਸੀਆਂ ਬਾਤਾਂ ਤੁਹਾਡੇ ਵਾਸਤੇ ਤਲਾਸ਼ ਕਰਦੇ। ਅਲੀ ਔਰ ਮਜ਼ਲੂਮ, ਅਸੀਂ ਤੇ ਮਾਵਾਂ ਦੀਆਂ ਝੋਲੀਆਂ ਤੋਂ ਸੁਣਿਆ ਹੁਸੈਨ ਬਹੁਤ ਵੱਡਾ ਮਜ਼ਲੂਮ, ਵਾ ਅਬੂ ਹਮਾ ਅਫਜ਼ਲ ਮਿਨ ਹਮਾ, ਹਰ ਹਵਾਲੇ ਨਾਲ ਅਲੀ ਹੁਸੈਨ ਤੋਂ ਬੁਲੰਦ ਹੈ, ਚਾਹੇ ਫਜ਼ਾਇਲ ਨੇ ਚਾਹੇ ਮਸਾਹਿਬ ਨੇ, ਅਲੀ ਹੁਸੈਨ ਤੋਂ ਬੁਲੰਦ ਹੈ। ਕਿਵੇਂ ਹੁਸੈਨ ਅਲੀ ਤੋਂ ਵੱਡਾ ਮਜ਼ਲੂਮ ਹੈ? ਉਸ ਵੇਲੇ ਮੈਨੂੰ ਸਮਝ ਆ ਗਈ, ਕਰਬਲਾ ਜ਼ੁਲਮਾਂ ਦੀ ਇੰਤਹਾ ਹੈ ਮੁਲਤਾਨ ਵਾਲਿਆ, ਬਹੁਤ ਜ਼ੁਲਮ ਹੋਏ ਨੇ ਕਰਬਲਾ, ਬਹੁਤ ਬੜਾ ਮਜ਼ਲੂਮ ਹੈ ਹੁਸੈਨ। ਮੈਨੂੰ ਜ਼ਿਕਰ ਦੀ ਕਸਮ ਹੈ, ਜਿਹੜਾ ਵੱਡਾ ਮਜ਼ਲੂਮ ਹੈ ਕਰਬਲਾ, ਸ਼ਬੀਰ ਦੇ ਸਾਹਮਣੇ ਸ਼ਬੀਰ ਦੀ ਕਿਸੇ ਜ਼ੌਜਾ ਨੂੰ ਨਹੀਂ ਮਾਰਿਆ ਗਿਆ, ਮਾਤਮੀ ਅਜ਼ਾਦਾਰ ਬੈਠੇ ਹੋ, ਅਲੀ ਉਹ ਮਜ਼ਲੂਮ ਹੈ, ਅਲੀ ਵੇਦਾ ਰਿਹਾ ਅਤੇ ਜ਼ਹਰਾ ਮਰੀਂਦੀ ਰਹੇ। ਮਰਹਬਾ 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 ਬਾਈ ਮਰਹਬਾ, ਅਲੀ ਦੀਆਂ ਧੀਆਂ ਰਾਜ ਆਲਮੀਨ ਦੀ ਮਲਕਾ, ਆਲਮੀਨ ਦੀ ਮਲਕਾ। ਮੈਂ ਸਦਕੇ ਬਾਈ, ਮੈਂ ਸਦਕੇ, ਮੈਂ ਸਦਕੇ, ਮੈਂ ਲੱਖ ਲੱਖ, ਮੈਂ ਲੱਖ ਲੱਖ ਬਾਈ, ਮੈਂ ਲੱਖ ਲੱਖ। ਅਲੀ ਉਹ ਮਜ਼ਲੂਮ ਹੈ ਜਿਹੜਾ ਵੇਦਾ ਰਿਹਾ ਹੈ ਅਤੇ ਜ਼ਹਰਾ ਨੂੰ ਬੰਦੇ ਮਾਰਦੇ। ਮੌਲੀ ਸਾਹਿਬ ਇਹ ਗੱਲ ਸੁਣਾਈਏ, ਚਲੋ ਮੈਂ ਜ਼ਿਮਨ ਨਾ, ਉਹ ਗੱਲ ਸੁਣਾ। ਉਹਨਾਂ ਕਿਹਾ ਜੀ ਮੈਂ ਕਿਸੇ ਬੰਦੇ ਉਸ ਆਖਿਆ ਜੀ ਮੈਂ ਸੁਬਹ ਨਾਸ਼ਤਾ ਕਰ ਰਿਹਾ ਘਰ ਟੇਬਲ 'ਤੇ ਬੈਠ ਕੇ, ਬੀਵੀ ਮੈਂ ਨਾਸ਼ਤਾ ਦਿੱਤਾ ਸੀ, ਨਾਸ਼ਤਾ ਕਰ ਰਿਹਾ, ਨਾਸ਼ਤਾ ਕਰਦੇ ਕਰਦੇ ਕੋਈ ਫੈਮਿਲੀ ਗੱਲ ਹੋਈ, ਮੈਨੂੰ ਗੁੱਸਾ ਲੱਗਾ ਤਾਂ ਮੈਂ ਬੀਵੀ ਨੂੰ ਚਪੇੜ ਮਾਰੇ, ਹੋ ਜਾਂਦੀ ਸੌ ਵਾਰੀ ਗੱਲ, ਅਤੇ ਜਿਹੜਾ ਮੈਂ ਕਰਨਾ ਹੀ ਕਰ ਲਿਆ। ਬੀਵੀ ਰੋਂਦੀ ਉੱਠ ਕੇ ਕਮਰੇ 'ਚ ਬਾਹਰ ਨਿਕਲ ਗਈ, ਮੈਂ ਗੁੱਸੇ ਨਾਲ ਛੋੜ ਕੇ ਨਾਸ਼ਤਾ ਦਫ਼ਤਰ ਚਲਾ ਗਿਆ। ਦਫ਼ਤਰ ਘੰਟੇ ਦੋ ਬਾਅਦ ਮੈਂ ਸੋਚਿਆ ਜ਼ਿਆਦੀ ਹੋ ਗਈ ਮੇਰੇ ਕੋਲੋਂ, ਗੁੱਸੇ 'ਚ ਆ ਕੇ ਮੈਂ ਉਸਨੂੰ ਨਹੀਂ ਮਾਰਨਾ ਚਾਹੀਦਾ, ਉਹ ਮੇਰੇ ਦੁੱਖਾਂ ਸੁੱਖਾਂ ਦੀ ਸੰਗਤਨ ਹੈ। ਅਦੇ ਮੈਂ ਸੋਚਿਆ ਮੈਂ ਡਿਗਰੀ ਜਾਵਾਂਗਾ ਵਾਪਸ, ਰਾਜ਼ੀ ਕਰਾਂਗਾ ਮੈਂ। ਅਦੇ ਮੌਲੀ ਸਾਹਿਬ ਮੈਂ ਡਿਗਰੀ 5-6 ਵਜੇ ਗਿਆ, ਮੈਨੂੰ ਯਕੀਨ ਹੈ ਬੀਵੀ ਨਾਰਾਜ਼ ਹੋਏਗੀ, ਅਤੇ ਉਸ ਫੀਲ ਨਹੀਂ ਮੈਨੂੰ ਕਰਾਇਆ, ਉਹੀ ਵੈਲਕਮ ਉਸ ਕੀਤਾ ਹੈ, ਪਾਣੀ ਦਿੱਤਾ, ਚਾਹ ਦਿੱਤੀ, ਮੈਂ ਕਿਹਾ ਬੈਠ ਬੈਠ ਗਈ, ਮੈਂ ਕਿਹਾ ਤੂੰ ਨਾਰਾਜ਼ ਹੈ? ਅਦੇ ਨਹੀਂ, ਕਹਿੰਦੇ ਨਹੀਂ ਮੇਰੇ ਕੋਲ ਗਲਤੀ ਹੋ ਗਈ, ਮੈਂ ਸੋਰੀ ਕਰਨਾ। ਅਦੇ ਉਸ ਵੇਲੇ ਮੇਰੀ ਬੀਵੀ ਰੋਣੀ ਰੋ ਕੇ ਅਦੀ ਨਹੀਂ ਖੁਦਾ ਵਾਲੇ ਬਹਿ ਦੇ ਬਾਅਦ ਤੂੰ ਮੇਰਾ ਵਾਰਸ ਹੈ, ਤੂੰ ਮੈਨੂੰ ਇਸ ਤੋਂ ਚੋਖਾ ਵੀ ਮਾਰੇਗਾ ਮੈਂ ਉਫ ਨਹੀਂ ਕਰਾਂਗੀ, ਅੱਜ ਦੇ ਬਾਅਦ ਵੀ ਮੇਰੇ ਕੋਲ ਗਲਤੀ ਹੋ ਜਾਏ। ਜਦੋਂ ਗੁੱਸਾ ਲੱਗੀ ਅੱਜ ਦੇ ਬਾਅਦ ਇੱਕ ਮਿਹਰਬਾਨੀ ਕਰੀ, ਮੈਨੂੰ ਮਾਰਨਾ ਹੀ ਵੱਖਰਿਆਂ ਲੈ ਜਾਈ ਧੀਆਂ ਦੇ ਸਾਹਮਣੇ ਮੈਨੂੰ, ਉਹ ਮੈਂ ਸਦਕੇ ਆਵਾਂ ਤੂੰ ਮਾਰ ਕੇ ਚਲਾ ਗਿਆ, ਮੇਰੀਆਂ ਧੀਆਂ ਹਾਲੇ ਪਈਆਂ। ਇਹ ਕਰਬਲਾ ਦਾ ਮਾਹੌਲ ਬਣ ਗਿਆ, ਜਾ ਲਿਆ ਕੁਰਾਨ ਰੱਖ ਮੇਰੇ ਸਰ ਤੇ, ਮੈਂ ਗਾਜ਼ੀ ਦੇ ਅਲਮ ਦੀ ਕਸਮ ਹੈ, ਜ਼ੈਨਬ ਵੇਦੀ ਰਹੀ ਹੈ ਤੇ ਮੁਸਲਮਾਨ ਜ਼ਹਰਾ ਨੂੰ ਮਾਰ, ਹੁਸੈਨ ਵੇਦਾ ਰਿਹਾ ਬੰਦੇ ਹੁਸੈਨ ਦੀ ਅੰਮਾ ਨੂੰ ਮਾਰ। ਬਈ ਅਲੀ ਦੀਆਂ ਦਹੀਆਂ ਰਾਜ਼ੀ ਹੋ, ਆਲਮੀਨ ਦੀ ਮਲਕਾ ਰਾਜ਼ੀ, ਸੈਯਦਾ ਆਲਮੀਨ ਰਾਜ਼ੀ। ਮੈਂ ਲੱਖ ਲੱਖ ਵਾਰੀ ਇੱਕ ਵੈਣ ਕਰੀਏ, ਡਿਊਟੀ ਹੋ ਗਈ, ਹਿੱਸਾ ਹੋ ਗਿਆ, ਇਬਾਦਤ ਹੋ ਗਈ, ਬਹੁਤ ਸੋਹਣਾ ਰੋਂਦੇ ਹੋ, ਆਂਸੂਆਂ ਨਾਲ ਰੋਂਦੇ ਹੋ, ਮੈਂ ਲੱਖ ਲੱਖ ਵਾਰੀ ਬਹੁਤ ਸੋਹਣਾ ਰੋਂਦੇ ਹੋ, ਖੁਦਾ ਕਰੇ ਹਰ ਅੱਖ ਇੰਨੇ ਰੋਣਾ ਸਿੱਖ ਜਾਏ, ਆਂਸੂਆਂ ਨਾਲ ਰੋਂਦੇ ਹੋ, ਅਲੀ ਦੀਆਂ ਧੀਆਂ ਤੁਹਾਡੇ 'ਤੇ ਰਾਜ਼ੀ ਹੋਣ।
مظلوم دے رون دا اللہ حکم دے رہے. میں ایک مظلومیت دی ایک جملہ ایک بیان کراں جی, مظلوم دا وقت نہیں, ایتھے میں ایک بیان کر دینا. مظلوم نو رو جتھے ظلم دی انتہا ویکھے اوتھے رو, چاہے سننی ہے چاہے شئی ہے. آ میں تین ظلم دی انتہا ویکھاواں. لاش بہتر ہے تے پیا دن وین ہک کر میں. میں صدقے بھائی پتر علی پتر دی لاش تے, بھرا علی بھرا دی لاش تے, وارث علی وارث دی لاش تے, علی دی ولیہ دی ٹردی اتھے آئیے جتھے مہاراج البحرین دے موتی دے نو ٹکڑے ہوئے. حاجرہ ہوں دی دوجہ ساہ نہ لیندی جی, حوصلہ بے کھلی دی دھی دا کول کھلو کے پیا دیے کرنا ہی کوئی ہے, دوجہ نہیں کران گی. ملتان دی دھرتی ہے, ازادار چنیدہ بیٹھے ہو, ذاکر گار لوگ ہو, لفظ سمجھنا جی. میری سین پیا دی حسین, میں دوجہ نہیں کران گی, میں کوئی بہن کروں کیوں میرے سے جان وعدہ کر لیا, میں اپنی نسل مکائی ہے تیری بچان واسطے, میں دوجا کدی وین نہیں کراں گی. اگر میں دوجا کیتا نا میرے سجاد نو بڑا مال. وین ایک اپنی مرضی دا دس فرمایا, کدی بہنا بھی مرضیاں پوچھیاں نے, اپنی مرضی دا کر. فرمایا میں مرضی نال کوئی رون دے وے تے تاں کر. حسین اٹھ جے بیٹھا نہیں تے میں لے پئی ہاں, اتھوں لے کے تیرے کول آؤں دیا تائیں پورے رستے چ میں سوچ دی آئی ہاں. تیرے سر تے پیو دی پگ ہے, میرے سر تے ماں زہرا دی چادر. حسین اج میرا اوکھا امتحان ہے, اج میری مدد کر دے. اماں دی جائی کی کراں؟ فرمایا لاش بہتر ہے وین ہکے. اس وے دی سوچ رہی ہاں تیرا وین کراں عباس نو چھوڑ دیا میں, اکبر دا وین کراں علی قاسم نو چھوڑ دیا میں. تسی بنو ہاشم ہو, میرا خون ہو, میرے اپنے ہو. حق اج انہاں دا چوکھا بندا جڑے لگدے بھی کچھ نہیں تے تیرے تو قربان ہو گئے. اج میں زہرا دی دیاں نا, میں کریم باپ دی بیٹی ہاں نا, میرا حق بنتا جو ہور دا پہلے بہن کراں, جان دا پہلے بہن کراں, حبیب نو پہلے رواں. تسی سید ہو بنو ہاشم ہو, تہاڈے نالو حق انہاں دا زیادہ ہے. اس ویلے دی سوچی پئیاں وین ہک لاش بہتر ہے, کدا وین کراں؟ کپیاں رگاں چ آواز ہے جے پوچھے تے بھرا منت پیا کر دے, نہ میرا کر, نہ عباس دا, نہ اکبر دا, نہ قاسم دا, نہ حبیب دا, نہ جون دا, نہ ہور دا, نہ سعید دا, تے کدا کراں؟ فرمایا سارے نوں چھوڑ دے. او نو میلاں تو باہر بے وارث جوڑی دی لاش جا, ہک وین آن محمد دا کر لے, میں وی راضی ہاں. عباس تیرا میں صدقے بھائی اجے ایک ایک وین نہیں کیتا, ان علی دیاں دھیاں اٹھا لے. رویا کرو, بہت رویا کرو. یہ رونا حسرت اس بہن دی جڑی بھراواں دی لاشاں تو چپ کر کے لنگ. تسی سیدہ دی حسرت, تسی بہت امیر لوگ ہو, تھوڑے کو بہت قیمتی ہیرے نے, یہ تھوڑے آنسو بہت قیمتی نے. ان آنسواں دی خریدار اس کائنات وچ صرف حسین دی اما زہرا. اجے مکمل وین نہیں کیتا, انہاں اٹھا لیاں نے. کیویں اٹھائیاں نے؟ میں ایک اشارہ کر دینا, معصومہ روایت کر دیئے گنجے شہدا چو, کوئی میری ماں پھوپھی اس وقت نہیں اٹھی جب تک انہاں دے لباس دے رنگ تبدیل نہیں. کربلا تو لے کے شام تائی سجے وے دی آئی تا بھرا دے قاتل. ملتان والے مر جائے گی بہن, بھرا دے قاتل نال بول دی نہیں. سنی دی اے چاہے بہن شیعہ دی اے, بہن دی فطرت فیلنگ بھرا دے بارے ایک جیسی ہے. وہ چاہے کافر دی بھی بہن ہو, بھائی دے بارے او دی فیلنگ ایک ہی ہے. ایک پاسے موت ہوے, ایک پاسے بھرا دا قاتل ہوے, بہن موت ال منہ کرے گی, میرا دے قاتل لگے ہاتھ نہیں کرے. مردی مر جائے گی بہن, میرا دے قاتل تو منگ دی کچھ نہیں. ساڑھے ضلع منڈی بہودین اور ضلع گجرات اس لیے ایک ہی آئی جی, علیحدہ ہون ہویا منڈی بہودین جلے گجرات ضلع دے انڈر آئی. اس لیے دبا کے اتنے ایک پنچایت مکدی پر ہے, رات دے اندھیرے چ بندہ قتل ہو گیا, پتہ نہ لگے اسنوں مارن والا کون ہے. بندہ شریف ویر اس دا ہے کسی نہیں, بے ضرر آدمی, اس نوں کون مار گیا یار؟ علاقہ پریشان ہے, کل اتو دی فوتیا فاتیا تے بیٹھے نے, تے او قاتل آ گئے جی.
ਦੀਆਂ ਭੈਣਾਂ ਨਾਲ ਲੈ ਕੇ, ਖਾਨਦਾਨ ਨਾਲ ਲੈ ਕੇ, ਉਹਨਾਂ ਆਖਿਆ ਜੀ ਅਸੀਂ ਹਾਂ ਮੁਜਰਮ, ਗੱਲ ਸਾਡੀ ਪੂਰੀ ਸੁਣ ਲੈਣੀ ਹੈ ਤਾਂ ਰੱਦ ਅਮਲ ਕਰਨਾ, ਸਾਡੀ ਦੁਸ਼ਮਣੀ ਵਹਿਰ ਹੈ, ਅਸੀਂ ਬੰਦਾ ਕੋਈ ਆਪਣਾ ਦੁਸ਼ਮਣ ਮਾਰਨਾ ਹੀ ਭੁਲੇਖੇ 'ਚ ਮਾਰਿਆ, ਗਲਤੀ ਤੋਂ ਹੋਇਆ ਮੁਜਰਮ ਅਸੀਂ ਹਾਂ ਲੇਕਿਨ ਜਾਣ ਕੇ ਨਹੀਂ ਕੀਤਾ, ਗਲਤੀ ਤੋਂ ਕਤਲ ਹੋ ਗਿਆ। ਅਗਰ ਸਾਡਾ ਮਾਰਨਾ ਜੇ ਔਲਾਦ ਧੀਆਂ ਪੁੱਤਰ ਲੈ ਕੇ ਆਇਆ ਚੁਣ ਕੇ ਸਾਡਾ ਮਾਰ ਲਓ, ਅਤੇ ਜੇ ਮਿਹਰਬਾਨੀ ਕਰ ਦਿਓ ਖੁਦਾ ਵਾਸਤੇ ਮਾਫ਼ੀ ਦੇ ਦਿਓ, ਅਸੀਂ ਬੇਟੀਆਂ ਦੇ ਰਿਸ਼ਤੇ ਦੇਣ ਨੂੰ ਤਿਆਰ ਹਾਂ, ਅਸੀਂ ਜ਼ਮੀਨਾਂ ਲਿਖ ਦੇ ਦਿਓ। ਬੰਦੇ ਵਿੱਚ ਬਜ਼ੁਰਗ ਪੈ ਕੇ ਉਹਨਾਂ ਆਖਿਆ ਯਾਰ ਇਹਨਾਂ ਦੀ ਫਿਰ ਵੀ ਮਿਹਰਬਾਨੀ, ਇਹਨਾਂ ਜੇ ਨਾ ਦੱਸਦੇ ਤਾਂ ਕੀ ਆਈ, ਘਰ ਆ ਗਏ ਨੇ ਦਹੀਆਂ ਲੈ ਕੇ ਆ ਗਏ ਨੇ ਸਾਦਾਤ ਨਾਲ ਲੈ ਕੇ ਆ ਗਏ, ਅਤੇ ਕੋਈ ਗੁੰਜਾਇਸ਼ ਪੈਦਾ ਕਰੋ, ਇਹਨਾਂ ਦਾ ਮਾਰੋਗੇ ਇਹਨਾਂ ਦਾ ਵੀ ਵਾਪਸ ਕੋਈ ਨਹੀਂ ਆਉਣਾ। 3-4 ਘੰਟੇ ਦੀ ਬਹਿਸ ਦੇ ਬਾਅਦ ਤਰਫੈਨ ਦੇ ਮਰਦ ਮੁਤਫਿਕ ਹੋ ਗਏ ਦੋਵੇਂ ਫੈਮਲੀਆਂ, ਉਹਨਾਂ ਆਖਿਆ ਜੀ ਠੀਕ ਹੈ ਰਿਸ਼ਤਾ ਇੱਕ ਦੇ ਦੇਣ, ਇਤਨੀਆਂ ਜ਼ਮੀਨਾਂ ਦੇ ਦੇਣ, ਸ਼ਰਾਇਤ ਸੁਲੋ ਦਸਤ ਕਰ ਦੇਣ, ਅਸੀਂ ਰਾਜ਼ੀ। ਉਹਨਾਂ ਆਖਿਆ ਠੀਕ ਹੈ ਜੀ, ਜੋ ਸ਼ਰਤਾਂ ਮੰਨਵਾ ਅਸੀਂ ਆ ਲਓ। ਹਵੇਲੀ 'ਚ ਬੈਠੇ ਹਾਂ, ਉਹ ਦਾਰਾ ਨੁਮਾ ਹਵੇਲੀ ਜਿੱਥੇ ਪੰਚਾਇਤ ਵੀ ਮੁੱਕਦੀ ਹੈ, ਸੁਲਾ ਲਖੀਂਦੀ ਆਈ ਪੀ, ਅਤੇ ਦੀਵਾਰ ਦੇ ਪਾਰ ਤੋਂ ਇੱਕ ਹਵੇਲੀ 'ਚੋਂ ਇੱਕ ਬੀਬੀ ਦਾ ਵੈਣ ਆਇਆ, ਐਡਾ ਸਖਤ ਵੈਣ ਆਈ, ਬੰਦਿਆਂ ਦੀਆਂ ਗੱਲਾਂ ਆਵਾਜ਼ਾਂ ਖਤਮ ਹੋ ਗਈਆਂ। ਮੇਰਾ 6ਵਾਂ ਬਾਦਸ਼ਾਹ ਫਰਮਾਉਂਦਾ ਗੱਲ ਦਿਲ 'ਚੋਂ ਨਿਕਲਦੀ ਦਿਲ 'ਤੇ ਜਾ ਲੱਗਦੀ, ਉਸ ਮਜ਼ਦੂਰ ਦਾ ਵੈਣ ਐਡਾ ਡਰਦਾ ਅੰਦਰੋਂ। ਪੰਚਾਇਤ ਦੇ ਸਰਦਾਰ ਪੁੱਛੇ, ਉਹਨਾਂ ਆਖਿਆ ਰੁਕੋ ਇਹ ਕੌਣ ਰੁੰਡੀ ਹੈ, ਉਹਨਾਂ ਆਖਿਆ ਜੀ ਮਕਤੂਲ ਦੀ ਭੈਣ ਹੈ। ਉਸ ਆਖਿਆ ਫਿਰ ਜ਼ੁਲਮ ਕੀਤਾ ਜੇ ਦੱਸੇ ਨਹੀਂ, ਜਿਹਦਾ ਨੁਕਸਾਨ ਹੋਇਆ ਉਹਨੂੰ ਪੁੱਛੇ ਕੌਣ ਨਹੀਂ, ਜੇ ਉਹਦੇ ਬਾਹਰੋਂ ਬਰਾ ਉਹਦੇ ਬਿਰਾ ਦੇ ਕਤਲ ਦਾ ਖੂਨ ਪੇ ਮਾਫ਼ ਕਰਦੇ ਹੋ, ਖਬਰਦਾਰ ਹੋ ਸੁਲਾ ਨਹੀਂ ਜੇ ਲਿਖਣੀ, ਇੱਥੇ ਰੁਕੋ ਮੈਨੂੰ ਇੱਕ ਵਾਰੀ ਪੁੱਛਣ ਦਿਓ। ਉਹ ਰਾਜ਼ੀ ਹੈ ਅਤੇ ਫਿਰ ਕਾਨੂੰਨਾਂ ਨੂੰ ਉਹਦਾ ਹੱਕ ਹੈ, ਸ਼ਰਨ ਵੀ ਉਹਦਾ ਹੱਕ ਹੈ। ਬਜ਼ੁਰਗ ਆਈ ਪੰਚਾਇਤ ਦਾ ਸਰਦਾਰ, ਬਹੁਤ ਦੁਨੀਆਦਾਰ ਅੱਛਾ ਆਦਮੀ ਹੈ ਸ਼ਰੀਫ, ਉਸ ਆਖਿਆ ਜੀ ਰੁਕੋ ਮੈਂ ਇੱਕ ਵਾਰੀ ਹੋਵਾਂ। ਅੱਗੇ ਗਿਆ ਤੋ ਬਹਿਣ ਦੇ ਵਾਲ ਖੁੱਲ੍ਹੇ ਮਿੱਟੀਆਂ 'ਤੇ ਬੈਠੇ, ਉਹਦੀ ਦੁਨੀਆ ਉੱਜੜ ਕੇ ਆਈ, ਸਰ ਤੇ ਹੱਥ ਰੱਖਿਆ ਤਾਂ ਬੇਟਾ ਪਤਾ ਹੀ ਨਹੀਂ ਲੱਗਾ ਨੁਕਸਾਨ ਤਾਂ ਤੇਰਾ ਵੱਡਾ ਹੋਇਆ, ਤੇਰਾ ਉਹ ਜ਼ਖਮ ਹੈ ਜਿਹੜਾ ਕਿਆਮਤ ਤੱਕ ਨਹੀਂ ਭਰੇਗਾ, ਇੱਕੋ ਇੱਕ ਤੇਰਾ ਵਿਰਾਜ ਦੁਨੀਆ ਤੋਂ ਬੇਗੁਨਾਹ ਚਲਾ ਗਿਆ, ਅਤੇ ਬੇਟਾ ਗਲਤੀ ਨਾਲ ਮਰੀ ਵਿਆ, ਖੁਦਾ ਦੀ ਤਕਦੀਰ ਹੁਣ ਸਮਝ ਲੈ। ਆ ਗਏ ਨੇ ਧੀਆਂ ਭੈਣਾਂ ਲੈ ਕੇ, ਇਲਾਕੇ ਦੇ ਸ਼ਰਫਾ ਸਾਦਾਤ ਲੈ ਕੇ, ਉਹ ਬੈਠੇ ਨੇ ਮਾਫ਼ੀ ਮੰਗਦੇ ਨੇ, ਹਰ ਸ਼ਰਤ ਮੰਨਣ ਨੂੰ ਤਿਆਰ ਨੇ, ਅਤੇ ਬੇਟਾ ਜੇ ਤੂੰ ਆਖੇ ਤਾਂ ਸੁਲੋ ਲਿਖ ਦਈਏ। ਰੁੰਨੀ ਬੇਵੱਸ ਹੋ ਕੇ ਰੋ ਕੇ ਆਦੀ ਗੱਲ ਮਰਦਾਂ ਦੀ ਉਹਨਾਂ ਮੁਕਾ ਲਈ ਹੈ, ਮੈਂ ਕੌਣ ਹਾਂ, ਉਸੇ ਕਿੰਨੀ ਬੇਟਾ ਨੁਕਸਾਨ ਤੇਰਾ ਚੌਖਾ ਹੋਇਆ, ਮੈਂ ਹਰ ਹਵਾਲੇ ਨਾਲ ਤੇਰਾ ਹਮਾਇਤੀ ਹਾਂ। ਉਸ ਆਖਿਆ ਜੇ ਸੁਲੋਪੀ ਲਖੀਂਦੀ ਏ, ਫੈਸਲਾ ਹੋ ਗਿਆ, ਇੱਕ ਸ਼ਰਤ ਮੇਰੀ ਲਿਖਵਾ ਦੇ, ਮੈਂ ਨਹੀਂ ਮੰਨ ਸਕਦਾ ਤੇਰੇ ਅੰਦਰ ਦਿਲ ਏ ਅਤੇ ਤੇਰੀ ਹਾਏ ਨਾ ਨਿਕਲੇ, ਸੁਣਨੀ ਹੈ ਤੂੰ ਆਪਣੇ ਘਰ ਹੈ, ਸ਼ਈਆਂ ਤੂੰ ਆਪਣੇ ਘਰ ਹੈ, ਅਗਰ ਸਾਹਿਬੇ ਦਿਲ ਨੇ ਤੇਰੀ ਹਾਏ ਨਿਕਲ ਜਾਏਗੀ। ਉਸ ਆਖਿਆ ਬੇਟਾ ਮਨਵਾ ਕਿਹੜੀ ਲਿਖਵਾਉਣੀ ਹੈ, ਸੁਲੋ ਸ਼ਰਤ। ਉਸ ਆਖਿਆ ਮੈਂ ਇਸ ਘਰ ਦੀ ਧੀ ਹਾਂ, ਅੱਲਾ ਜਿੱਥੇ ਮੇਰੇ ਲੇਖ ਲਿਖਣੇ ਨੇ ਮੇਰੀ ਡੋਲੀ ਉੱਠ ਜਾਏਗੀ, ਅੱਜ ਕੱਲ੍ਹ ਪਰਸੋਂ ਜਿਤਨੇ ਦਿਨ ਮਹਿਮਾਨ ਹਾਂ ਮੈਂ, ਮੇਰੀ ਇੱਕੋ ਹੀ ਸ਼ਰਤ ਹੈ, ਜਦ ਤੱਕ ਮੈਂ ਜ਼ਿੰਦਾ ਮੇਰੇ ਭਰਾ ਦਾ ਕਾਤਲ ਮੇਰੇ ਬੂਹੇ ਕੋ ਭੁੱਲ ਕੇ ਵੀ ਨਾ ਬੋਲੇ। ਮੁਲਤਾਨ ਵਾਲੇ ਆ ਭੈਣਾਂ ਮਰ ਜਾਂਦੀਆਂ ਨੇ, ਭਰਾ ਦਾ ਕਾਤਲ ਨਹੀਂ ਵੇਖ ਸਕਦੀ, ਤੂੰ ਮੁਸਲਮਾਨ ਏ ਮੈਂ ਸੈਯਦਾਂ, ਲੈ ਆ ਕੁਰਾਨ ਰੱਖ ਲੈ ਮੇਰੇ ਸਰ ਤੇ, ਕਿਹੜੀ ਗਰੀਬ ਹੋ ਗਈ ਆਈ ਕਰਬਲਾ, ਤੂੰ ਲੈ ਕੇ ਸ਼ਾਮ ਤਾਈਂ ਸੱਜੇ ਵੇਦੀ ਆਈ ਤਾਂ ਭਰਾ ਦੇ ਖੱਬੇ ਵੇਦੀ ਆਈ ਤਾਂ ਭਰਾ ਦੇ ਕਾਤਲ ਕਦੀ ਵੇਦੀ ਆਈ, ਅਕਬਰ ਦਾ ਕਾਤਲ ਨੱਚਦੇ ਕਦੀ ਵੇਦੀ ਆਈ, ਹੁਸੈਨ ਦਾ ਮਰਹਬਾ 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 ਬਾਈ। 2 ਜਾਂ 3 ਮਿੰਟ ਮੈਂ ਬੈਨ ਕਰਨਾ ਹੈ, ਸ਼ਾਇਦ ਮੈਂ ਜ਼ਿਆਦਾ ਨਾ ਪੜ੍ਹ ਸਕਾਂ, ਮੈਨ ਕੁਰਾਨ ਦੀ ਕਸਮ ਹੈ ਮਸੂਤਰੀ ਵੱਟ ਮੁਲਤਾਨ ਵਾਲਿਆ, ਜਿਹੜੀ ਗਰੀਬ ਹੋ ਜਾਏ ਭੈਣ ਭਰਾ ਕੇ ਹੱਥ ਨਹੀਂ ਕਰੇਗੀ, ਮਰਦੀਆਂ ਮਰ ਜਾਂਦੀਆਂ ਨੇ ਭੈਣ ਭਰਾਵਾਂ ਦੇ ਕਾਤਲਾਂ ਦੇ ਸਾਹਮਣੇ ਹੱਥ ਨਹੀਂ ਕਰਦੀਆਂ। ਲਾ ਇਲਾਹ ਇਲੱਲਾ ਮੁਹੰਮਦ ਰਸੂਲੁੱਲਾ ਅਲੀਉਨ ਵਲੀਉੱਲਾ ਸੈਯਦਾਂ ਬਾਵਜੂ ਖਲੋਤਾਂ ਕੂਫੇ ਦੇ ਬਾਹਰ ਜ਼ੈਨਬ ਨੂੰ 4 ਵਾਰੀ ਸ਼ਿਮਰ ਨਾਲ ਬੋਲ, ਪਹਿਲੀ ਵਾਰੀ ਬੋਲ ਕੇ ਆਦੀਏ, ਓ ਸ਼ਿਮਰ ਮੈਨੇ ਇਸ ਬਾਜ਼ਾਰ ਚੋਂ ਨਾ ਗੁਜ਼ਾਰ, ਮੈਂ ਅਲੀ ਦੀ ਧੀ ਹਰਾਮ ਜ਼ਾਦਾ ਦਾ, ਮੈਂ ਇਸੇ ਬਾਜ਼ਾਰ ਚ ਗੁਜ਼ਾਰਨਾ ਹੈ, ਸੈਯਦਾ ਦੀ ਆਵਾਜ਼ ਆਈ ਮੇਰਾ ਰਹਿ ਜੋ ਕੋਈ ਨਹੀਂ। ਇਸੇ ਬਾਜ਼ਾਰ ਚ ਗੁਜ਼ਾਰਨਾ ਹੈ, ਆਲੀਆ ਦੀ ਆਵਾਜ਼ ਆਈ ਮੇਰਾ ਰਹਿ ਜੋ ਕੋਈ ਨਹੀਂ ਗਿਆ, ਇਸੇ ਬਾਜ਼ਾਰ ਚ ਗੁਜ਼ਾਰ ਨਹੀਂ ਤੇ ਇੱਕ ਚਾਦਰ ਦੇ, ਉਹ ਸ਼ਿਮਰ ਮੈਂ ਪਿਓ ਨਾਲ ਕਦੀ ਨਾ ਬੋਲ, ਮੇਰਾ ਲੈ ਜਾ ਮੇਰਾ ਬਾਬਾ ਸੁਣਨ ਵਾਸਤੇ ਸਿੱਖ ਦਾ ਟੁਰ ਗਿਆ।
मेरी मजबूरी 38 हिजरी आई, इसे शहर च मैं शहजादी बन के रही हाँ। 1500 कूफे दियाँ औरतों ने जिन्होंने मैं कुरान पढ़ाया, ਉਹ ਉਸਤਾਦ ਮਰ ਵੈਂਦੇ ਨੇ ਜਿਨ੍ਹਾਂ ਨੂੰ ਸ਼ਾਗਿਰਦਾਂ ਦੇ ਬੂਹਾਂ ਤੋਂ ਬੱਦੇ ਹੱਥ ਨੰਗੇ ਸਰ ਗੁਜ਼ਾਰਿਆ ਜਾ। ਇੱਕ ਚਾਦਰ ਦੇ ਦੇ ਸਦੀਕਾ ਮਾਂ ਦੀ ਧੀਆਂ, ਮੈਂ ਵਾਅਦਾ ਪਈ ਕਰਨੀ ਆ ਬਾਜ਼ਾਰ ਲੰਘ ਕੇ ਦੇ ਛੁੜੇ ਸਾਂ। ਐਸਾ ਲਈ ਨਿਭ ਨੇ ਲਈ ਨਹੀਂ, ਤਨਜ਼ੀਆ ਕਹਿ ਕਾ ਮਾਰ ਕੇ ਆਦਾ, ਉਹ ਮਰ ਗਈ ਜਿਹਦੇ ਮਾਣ ਕਰਦੀਆਂ, ਉਹ ਬਾਜ਼ੂ ਕਟਾ ਕੇ ਸਮ ਗਏ ਜਿਹਦੇ ਆਸਰੇ ਤੇ ਤੂੰ ਸ਼ਾਈਆਂ ਕਰਦੀ ਰਹੀ ਹੈ। ਅੱਜ ਤੂੰ ਸ਼ਹਜ਼ਾਦੀ ਨਹੀਂ ਸਾਡੀ, ਕਹਿ ਦੇਣ ਨਹੀਂ ਦੇਣੀ, ਦੇਣੀ ਚਾਦਰ ਦੇਣੀ ਆਉਂਦੀ ਤੇ ਲੁੱਟਣ ਦੀ ਕਿਹੜੀ ਲੋੜ ਆਈ। ਕਿਤਾਬ ਦੀ ਗੱਲ ਨਹੀਂ, ਸੁਣੀ ਸੁਣਾਈ ਗੱਲ ਹੈ। ਜੰਗ ਦੇ ਇਲਾਕੇ ਦਾ ਵਾਕਿਆ, ਮੁਲਤਾਨ ਵਾਲਿਆ 2 ਦਿਨ ਦਾ ਜਲਸਾ ਹੀ ਜੰਗ ਦੇ ਇਲਾਕੇ 'ਚ। ਪਹਿਲੇ ਦਿਨ ਦਾ ਆਖਰੀ ਵਾਰਾ ਡੀਗਰ ਦੇ ਵੇਲੇ ਆਗਾ ਹੁਸੈਨ ਮਰਹੂਮ ਵੱਡੇ ਆਗਾ ਜੀ ਬੱਖਰ ਵਾਲੇ ਪੇ ਪੜਦੇ ਆ, ਬਹੁਤ ਬੜਾ ਮਸਾਹਿਬ ਖਾਨ ਸੈਯਦ, ਆਖਰੀ ਵਾਰਾ ਉਹ ਪੇ ਪੜਦੇ ਆਣ। ਇਹੋ ਜੁਮਲਾ ਪੜਿਆ ਜਿਹੜਾ ਮੈਂ ਪੜਿਆ, ਮੁਹੰਮਦ ਦੀ ਧੀ ਚਾਦਰ ਮੰਗੀ। ਮਜਮੇ ਸਿਆਲ ਕੌਮ ਦਾ ਅਹਿਲੇ ਸੁਨਤ ਜ਼ਿਮੀਂਦਾਰ ਬੰਦਾ ਪਹਿਲੀ ਵਾਰੀ ਜ਼ਿੰਦਗੀ ਮਜਲਿਸ ਸੁਣਨ ਆਇਆ, ਉਹ ਸੁੰਨੀ ਮੋਮਨ ਸੁਣਿਆ ਮੁਹੰਮਦ ਦੀ ਧੀ ਚਾਦਰ ਪਈ ਮੰਗਦੀ। ਸ਼ੀਆ ਬਹਿ ਕੇ ਰੋਂਦੇ ਰਹੇ, ਸੁੰਨੀ ਮੋਮਨ ਉੱਠ ਖਲੋਤਾ, ਉਸ ਆਖਿਆ ਉਹ ਸੈਯਦਜ਼ਾਦਾ 1 ਮਿੰਟ ਰੁਕ, ਸਿਰਫ ਇਤਨਾ ਦੱਸ ਕਿੰਨਾ ਤੋਂ ਮੰਗਦੀ ਆਈ। ਫਰਮਾਇਆ ਮੁਸਲਮਾਨਾ, ਹੈਰਾਨ ਹੋ ਕਿਆ ਦਾ ਕੀ ਹੋ ਜੇ ਮੁਸਲਮਾਨ ਆਣ, ਕਲਮਾ ਵੀ ਮੁਹੰਮਦ ਪੜਦੇ ਆਣ। ਚਾਦਰ ਮਰਹਬਾ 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 ਬਾਈ ਮਰਹਬਾ ਬਾਈ ਮਰਹਬਾ ਬਾਈ, ਕੈਸੇ ਮੁਸਲਮਾਨ ਆਣ, ਕਲਮਾ ਵੀ ਉਹਦਾ ਪੜਦੇ ਆਣ, ਧੀਆਂ ਵੀ ਉਹਦੀਆਂ ਨੂੰ ਲੁੱਟਦੇ ਆਣ। ਮੁਸਲਮਾਨਾਂ ਤੋਂ ਮੰਗਦੀ ਆਈ, ਸੁੰਨੀ ਮੋਮਨਾਂ ਦਾ ਲੱਭੀ ਆ ਕੋਈ ਨਾ। ਫਰਮਾਇਆ ਲੱਭ ਪਾਉਂਦੀ ਤੇ ਅਸੀਂ ਬਹਿਣਾ ਲੈ ਕੇ ਮਿੱਟੀਆਂ ਤੇ ਨਾ ਰੋਂਦ। 1400 ਸਾਲ ਹੋ ਗਏ ਨੂੰ ਕਿਸੇ ਨਾ ਦਿੱਤੀ, ਅਸੀਂ ਆਈ ਤਾਈਂ ਪੇ ਰੋਂਦੇ ਹਾਂ। ਸ਼ੀਆ ਬਹਿ ਕੇ ਰੋਂਦੇ ਰਹੇ, ਉਹ ਸੁੰਨੀ ਮੋਮਨ ਨਿਕਲ ਗਿਆ ਰੋਂਦਾ। ਗੱਲ ਆਉਂਦੀ ਹੈ ਜਿਹੜੀ ਦਿਲ 'ਤੇ ਲੱਗ ਜਾਂਦੀ, ਉਸਲੇ ਬੰਦੇ ਬਾਬ ਜੀ ਪੱਗਾਂ ਬੰਨਦੇ ਆਣ, ਪੱਗ ਉਹਦੀ ਲੱਥੀ ਹੋਈ, ਪੈਰਾਂ ਜੁੱਤੀ ਕੋਈ ਨਾ। ਇਲਾਕੇ ਦਾ ਸ਼ਰੀਫ ਆਦਮੀ ਆਈ, ਜ਼ਿਮੀਂਦਾਰ ਆਦਮੀ ਆਈ, ਵਸਦਾ ਆਦਮੀ ਆਈ, ਉਂਝੇ ਗਰਬਾਨ ਖੁੱਲ੍ਹੇ ਹੋਏ। ਡੀਗਰ ਦਾ ਵੇਲਾ, ਧੀਆਂ ਤੇ ਨੂੰਹਾਂ ਲਾਈ ਆਪਣੀ ਹਵੇਲੀ 'ਚ ਰੋਂਦਾ ਆ ਗਿਆ। ਹਵੇਲੀ 'ਚ ਖਲੋ ਕੇ ਬੇਵਸ ਰੁੰਨਾ, 2 ਹੱਥਾਂ ਨਾਲ ਮਾਤਮ ਕਰਕੇ ਆਉਂਦਾ, ਹਾਇਓ ਮੈਂ ਮਰ ਗਿਆ। ਧੀਆਂ ਬਾਹਰ ਨਿਕਲ ਆਈਆਂ, ਨੂੰਹਾਂ ਨਿਕਲ ਆਈਆਂ, ਉਹਨਾਂ ਆਖਿਆ ਚਾਚਾ ਨਾ ਰੋ, ਸਨ ਦੱਸ ਅਸੀਂ ਪੇਕੇ ਬੁਲਾਈ। ਉਹਨਾਂ ਆਖਿਆ ਅਸੀਂ ਫਿਰਾ ਬੁਲਾਈ ਹੈ, ਰੋ ਨਹੀਂ ਚਾਚਾ ਕਿਸ ਮਾਰੇ। ਧੀਆਂ ਦੇ ਸਾਹਮਣੇ ਮਾਤਮ ਕਰਕੇ ਆਉਂਦਾ, ਦੱਸਣ ਤੇ ਦਿਲ ਨਹੀਂ, ਬਦਮਾਸ਼ਾਂ ਦਾ ਮਜਮਾ ਭੀੜ ਬਾਜ਼ਾਰ ਦੀ ਏ, ਮੇਰੇ ਮੁਹੰਮਦ ਦੀ ਧੀ ਦੇ ਵਾਲ ਖੁੱਲੇ। ਇਹ ਤੇ ਕਰਬਲਾ, ਇਹਦਾ ਹੱਥ ਪਕੜੋ ਯਾਰ, ਪਕੜੋ, ਹੌਸਲਾ ਦੇਵਾਓ ਬਾਈ, ਹੌਸਲਾ ਦੇਵਾ, ਹੌਸਲਾ ਦੇਵਾਓ ਬਾਈ, ਮੇਰੇ ਮੁਹੰਮਦ ਦੀ ਧੀ ਏ। ਉਹ ਬਾਜ਼ਾਰ ਦਾ ਚੌਕ, ਉਹ ਚਾਦਰ ਮੰਗਦੀ ਏ, ਮੁਸਲਮਾਨ ਨਹੀਂ ਪੈ ਦਿੰਦੇ। ਅੱਗੋਂ ਧੀਆਂ ਵੀ ਸੁਣੀ, ਨੂੰਹਾਂ ਵੀ ਸੁਣੀ, ਪੂਰਾ ਖਾਨਦਾਨ ਸੁਣੀ। ਉਹਨਾਂ ਬੱਚੀਆਂ ਪਹਿਲੀ ਵਾਰੀ ਸੁਣਿਆ, ਉਹਨਾਂ ਆਪਣੀਆਂ ਸਰਾਂ ਦੀਆਂ ਚਾਦਰਾਂ, ਉਹਨਾਂ ਆਖਿਆ ਚਾਚਾ ਜਾ ਮੁਹੰਮਦ ਦੀ ਧੀ ਨੂੰ ਦੇ, ਸਾਡੀ ਖੈਰ ਹੈ। ਧੀਆਂ ਦੇ ਸਰਾਂ 'ਤੇ ਹੱਥ ਲਾ ਕੇ ਦਾ, ਨਾ ਮੇਰਾ ਪੁੱਤਰ, ਤੁਸੀਂ ਉਮਤਣੀਆਂ ਉਹ ਸੈਯਦਜ਼ਾਦੀ ਹੈ, ਜੇ ਪਿਓ 'ਤੇ ਦੇਣ ਕਰਦੀਆਂ ਤੁਹਾਡੀਆਂ ਉਹਦੇ ਆਲੀਆਂ ਨਹੀਂ, ਜੇ ਮੇਰੇ 'ਤੇ ਇਹਸਾਨ ਕਰਦੀਆਂ ਸਰਾਂ ਦੀਆਂ ਚਾਦਰਾਂ ਨਹੀਂ, ਮੈਨੂੰ ਆਪਣੇ ਜ਼ੇਵਰ ਲਹਾ ਦਿਓ। ਜਿਵੇਂ ਮੈਨੂੰ ਗੱਲ ਸੁਣਾਈ ਨੇ, ਧੀਆਂ ਤੇ ਨੂੰਹਾਂ ਦੇ ਜ਼ੇਵਰ ਲਾਹਾ ਕੇ ਬਾਜ਼ਾਰ ਗਿਆ, ਚੰਗੇ ਵੇਲੇ ਆਣ 40,000 ਦੇ ਵਿੱਕੇ ਵੇਚ ਕੇ ਦੁਕਾਨਾਂ 'ਤੇ ਆਇਆ, ਚਾਦਰਾਂ ਬਣਵਾ ਲਈਆਂ, ਨੌਕਰਾਂ ਨੂੰ ਗੱਡੜੀਆਂ ਚਾਦਰਾਂ ਦੀਆਂ ਚਵਾ ਕੇ ਆਉਂਦਾ, ਚਲੋ ਇਮਾਮ ਬਾਰਗਾਹ। ਮੁਲਤਾਨ ਵਾਲਿਆ, ਮੈਂ ਮਿੰਬਰ ਦੀ ਕਸਮ ਹੈ, ਜਿਵੇਂ ਇਮਾਮ ਬਾਰਗਾਹ ਪਹੁੰਚਿਆ ਮਜਲਸ ਮੁੱਕ ਗਈ, ਮੋਮਨ ਘਰਾਂ ਨੂੰ ਟੁਰ ਗਏ। ਪਹਿਲੇ ਦਿਨ ਦਾ ਜਲਸਾ ਮੁੱਕ ਗਿਆ, ਗਾਜ਼ੀ ਦਾ ਅਲਮ ਆਈ, ਨੌਕਰਾਂ ਨੂੰ ਆਉਂਦਾ ਚਾਦਰਾਂ ਅਲਮ ਥੱਲੇ ਰੱਖ ਕੇ ਟੁਰ ਜਾਓ, ਮੈਂ ਕੋਈ ਨਹੀਂ ਆਉਣਾ। ਨੌਕਰ ਟੁਰ ਗਏ, ਸਾਰੀ ਰਾਤ ਚਾਦਰਾਂ ਅਲਮ ਦੇ ਥੱਲੇ ਰੱਖ ਕੇ, ਉਹ ਸੁੰਨੀ ਮੋਮਨ ਗਾਜ਼ੀ ਦੇ ਅਲਮ ਨੂੰ ਪਕੜ ਕੇ ਸਾਰੀ ਰਾਤ ਇੱਕੋ ਵੈਣ ਕਰਦਾ, ਯਾਦ ਆਈ ਉਸ ਵੇਲੇ ਕਿੱਥੇ ਆਏ। ਜਦਣ ਜ਼ੈਨਬ ਮੰਗਦੀ ਆਈ, ਆਦੀ ਆਈ ਹਯਾ ਕਰੋ, ਮੈਂ ਤੁਹਾਡੇ ਨਬੀ ਦੀ ਧੀਆ, ਰੋ ਰੋ ਕੇ ਆਦੀ ਆਈ, ਕਿਉਂ ਵੱਧ ਗਈ ਅਭੀ। ਖੁਦਾਇਆ ਕਬੂਲ ਫਰਮਾ, ਉਹ ਕਿਉਂ ਵੱਧ ਗਈ ਏ ਭੀੜ, ਉਹ ਬਾਜ਼ਾਰ ਦੇ ਵਿੱਚ ਮੈਂ ਕੁਆ ਬਦ ਪੁੱਤਰ ਡਸਾਏ, ਇਹੋ ਜਿਹਾ ਮੋੜ ਆਇਆ, ਸੱਜਾ ਦੀ ਰੱਤ ਵੱਧ ਪਈ ਏ, ਮੇਰੀ ਸੈਣਾ ਦੀ ਰੱਤ ਕਿਉਂ ਰੁਨਾ, ਕੌਣ ਖਲੋਤੀ ਹੋਏ ਨੇ, ਜਿਗਰ ਦੀ ਹੱਥ ਰੱਖ ਕੇ ਪਿਆ ਦੇ ਨਮਾ, ਇਹ ਕਾਤਲ ਹਿਲਾ ਮੇਰੇ ਅਕਬਰ ਦੇ, ਜਿਹੜੇ ਜਸ਼ਨ ਮਨ ਦੇ ਪਏ।
ਕਰਕੇ ਖੋਲੇ।